जी हेलो जी, मैं हाँ दलेल भमरा, थोड़ा दोस्त से होस्ट। अज फिर हर सोमवार की तरह थोड़ी सेवा में सुनहरी यादों का प्रोग्राम लैके हाजिर होया हाँ। पहला तो सारे कांसी टीवी देखने वाले सुनने वाले मेरे वालों वाहगुरू जी का खालसा वाहगुरू जी की फतेह, सत श्री अकाल, जय गुरुदेव, सलाम आदाब नमस्कार, जाम्बो, जय श्री कृष्णा, राधा स्वामी एंड अ वेरी वेरी गुड आफ्टरनून टू यू ऑल। हाँ, मैं होप करता हाँ कि तुसी सारे आपो अपने घरी जो साडा प्रोग्राम देख रहे हो खुश ते इस अच्छे वैदर का आनंद माण रहे होंगे, क्योंकि यह हौली हौली ठंड हुंदी हुंदी अज फिर 2 दिन होए हैं कि बड़ा मौसम अच्छा हो गया है। तां पहला तां एक बड़ी सरप्राइज़ हुई मैनू। लास्ट वीक मैं शॉपिंग सेंटर दे विच सीगा कि साडे एक भैन जो कि साडे प्रोग्राम दे विच वी किस किस वेले हिस्सा लैंदे हुंदे हन, सिमरजीत चाहल जी नूं दी मुलाकात शॉपिंग सेंटर च हुई। बड़ा अच्छा लगा उन्होंने नाल गलबात करके। और इस नाल नाल एक मेरी भैन जो कि हिल टॉप दे विच रहिंदे हन, वो कुलारां तों हन, उन्होंने भी गलबात हुई। उन्होंने पछाण लिया मैनू, तां पुछदे सीगे कि प्रोग्राम दसदे सीगे कि प्रोग्राम बड़ा अच्छा लगता है। तां उन्हां दा भी थैंक यू वेरी मच। और इन्हां दोवां भैणां दा वेलकम है कांसी टीवी दे स्टूडियोज़ दे विच। तां चलो हुण क्विकली देखदे हां कि अज कल जो मीडिया दे विच प्रॉब्लम आई हुई है कि सोशल केयर फंडिंग जां NHS दी फंडिंग विच काफ़ी प्रॉब्लम आ रही आ, तां इस नूं इहदी फंडिंग करन वास्ते हो सकदा है कि जो नैशनल इंश्योरेंस कंट्रीब्यूशनस हन जो कि इंपलॉयर और इंपलॉयज़ के कंट्रीब्यूशनस हन, उन्हां विच कुछ वाधा कीता जाए। इस दे विच टोरी गवर्नमेंट दे और सारे जो MPs हन वो अपने जो प्राइम मिनिस्टर दे अगेंस्ट कहिंदे हन कि इह गुड आइडिया नहीं है। तां जो एक चीज़ मैं तुहानूं दस्सदा जावां कि जो सोशल केयर है अडल्ट होणा जिहड़ी अडल्ट वास्ते है, उन्हां दा जो कोई क्राइटेरिया भी है कि किस नूं यह मिल सकती है। अगर तुहाडे अकाउंट दे विच 23,250 पाउंड तो ज़्यादा होण, तां तुहानूं सारी जो हैल्थ केयर आ, जो अपने सोशल केयर आ, ओल्ड एज पेंशनर्स नूं जां ओल्ड एज पीपल नूं मिलदी है, अडल्ट नूं मिलदी है, वो तुहानूं आप खुद अपने पल्लों फंड करनी पवेगी। तो एक तो थोड़ी जी ये सी। और बाकी हुण जिदा तुहानूं पता ही है कि एट द मोमेंट जिहड़े वड्डे वड्डे स्टोरां दे विच शॉपां दे विच जो स्टॉक है उन्हां दा बड़ी छेती डाउन हो रहा है। ये है ड्राइवरां दी कमी होण दा करके, SGV ड्राइवरस जो हन उन्हां दी कमी है, चाहे तो वह कोविड दा करके बीमार हन ते चाहे होर किसी वजह दे नाल उन्हां कोल इन्ने ड्राइवर है नहीं। और इसी एक वजह होर भी है कि क्योंकि अज कल दे जो न्यूज़ दे हिसाब दे नाल हर साल UK दे विच 70,000 नवें SGV ड्राइवरस ट्रेन हुंदे सी, वो पास हुंदे सी, उन्हां नूं सर्टिफिकेट दित्ते जांदे सीगे तां कि वो काम करन। ते पिछले साल कोविड दा करके इस दी गिणती अद्धों भी थोड़ी रह गई है, 25,000 तकरीबन इन्हां ने ट्रेन कीता सीगा। और इस वास्ते भी वो तकरीबन जो 35,000 जो है वो घट है, ते इस दे नाल भी इन्हां नूं कमी महसूस हुंदी है। हर ड्राइवर नूं ट्रेन करन वास्ते अगर छेती भी कीता जावे तां एटलीस्ट 6 महीने लगते हैं। यह सी कुछ खबर। तो इस तो बाद चलो हूँ आप चलते हैं अपने सुनहरी यादों के प्रोग्राम वाल। तो सारों को पता ही है कि जो अपने स्क्रीन पर नंबर आ रहा है 03-00-770-2246 से तुसी अपनिया जो सुनहरी यादा साढ़े नाल सांझियां कर सकते हो। तो हाँ जी, मैं तकरीबन हर सोमवार को सवेर को ग्रुप वॉक के नाल जाना हूँ। कुछ होर भी मेरे अपने 3-4 भरा हैं जो अपने पंजाबी हैं और बिच 15-20 गोरे गोरियां होंगे हैं, तो असी सारे 1.5-2 घंटा ग्रुप वॉक लिए जाते हैं। तो जो ग्रुप वॉक करके आए तो एक मेरा वीर जो निर्मल सिंह वो तो उन ब्लड टेस्ट करवाना सी वो चले गए घर में। और मेरे दूसरे दो वीर एक होर निर्मल सिंह जी और रणजीत सी, असी वापस उत्थे सेंटर च गए तो ख्याल कहा कि चलो चाह का एक कप पीने। तो उदों चाह पींद्या पींद्या साढ़े वीर निर्मल सिंह ने एक
ਪੀਪੇ ਦੇ ਬਿਸਕੁਟਾਂ ਦੀ ਗੱਲ ਯਾਦ ਕਰਾ ਦਿੱਤੀ ਜੋ ਕਿ ਇੰਡੀਆ ਦੇ ਵਿੱਚ ਆਪਾਂ ਸਾਰੇ ਜੋ ਬਿਸਕੁਟ ਬਣਵਾ ਕੇ ਖਾਂਦੇ ਹੁੰਦੇ ਆ ਉਸ ਬਾਰੇ ਤਾਂ ਬੜਾ ਅੱਛਾ ਲੱਗਾ ਉਹ ਵੀ ਇੱਕ ਸੁਨਹਿਰੀ ਯਾਦ ਸੀ ਹਾਂਜੀ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਵੈਲਕਮ ਹੈ ਤੁਹਾਡਾ ਕਾਂਸੀ ਟੀ ਵੀ 'ਤੇ ਹੈਲੋ ਜੀ ਮੈਂ ਮੁਹੰਮਦ ਬੋਲ ਰਿਹਾ ਹੈਲੋ ਮੁਹੰਮਦ ਜੀ ਸਲਾਮ ਡਾਕਟਰ ਸਾਹਿਬ ਕੀ ਹਾਲ ਚਾਲ ਆ ਬੜਾ ਅੱਛਾ ਮੌਸਮ ਹੈ ਅੱਜ ਧੁੱਪ ਚੜੀ ਵੀ ਹੈ ਮੈਂ ਕਿਹਾ ਬਿਲਕੁਲ ਜੀ ਆਹ ਦੇਖ ਲਓ ਮੌਸਮ ਤਾਂ ਟਰਨ ਰਾਊਂਡ ਹੋ ਗਿਆ ਪਿਛਲੇ 2 ਦਿਨਾਂ ਦੇ ਵਿੱਚ ਸਰਦੀਆਂ ਵੀ ਆਉਣ ਵਾਲੀਆਂ ਨੇ ਫਿਰ ਪਤਾ ਨਹੀਂ ਦੇਖੋ ਇਸ ਸਾਲ ਸਰਦੀਆਂ ਕੈਸੀਆਂ ਰਹਿੰਦੀਆਂ ਨੇ ਹਾਂਜੀ ਹੈਲੋ ਹੈਲੋ ਡਾਕਟਰ ਸਾਹਿਬ ਤੁਹਾਡੀ ਆਵਾਜ਼ ਸੁਣ ਰਹੀ ਆ ਮਹਾਰਾਜ ਬੜੇ ਕਲੀਅਰ ਆ ਰਹੀ ਆ ਤੁਸੀਂ ਸੁਣਾਓ ਕੀ ਸੁਣਾਉਣਾ ਚਾਹੁੰਦੇ ਹੋ ਅੱਜ ਸੁਣਾਉਣਾ ਕੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਕੱਲ੍ਹ ਅਫਗਾਨਿਸਤਾਨ ਦੀਆਂ ਬੜੀਆਂ ਖ਼ਬਰਾਂ ਆ ਰਹੀਆਂ ਨੇ ਹਾਂਜੀ ਉਹਨਾਂ ਦੇਖੋ ਪਾਕਿਸਤਾਨ ਵੀ ਇਸਲਾਮੀ ਮੁਲਕ ਹੈ ਲੇਕਿਨ ਇੱਕ ਖਾਤੂਨ ਬੇਨਜ਼ੀਰ ਭੁੱਟੋ ਜਿਹੜੀ ਹੈ ਉਹ 2 ਦਫ਼ਾ ਵਜ਼ੀਰ ਆਜ਼ਮ ਰਹੀ ਹੈ ਹਾਂਜੀ ਹਾਂਜੀ ਤੇ ਮਤਲਬ ਉਹ ਟੌਪ ਪੋਜੀਸ਼ਨ ਤੇ ਰਹੀ ਹੈ ਫਿਰ ਮੈਂ ਇੱਕ ਦਫ਼ਾ ਪਾਕਿਸਤਾਨ 'ਚ ਮੇਰੀ ਬੇਨਜ਼ੀਰ ਸਾਹਿਬਾ ਨਾਲ ਬੜੀ ਮੁਕਤਸਰ ਜਿਹੀ ਮੁਲਾਕਾਤ ਹੋਈ ਸੀ ਹਾਂਜੀ ਜਦੋਂ ਦੂਸਰੀ ਦਫ਼ਾ ਵਜ਼ੀਰ ਆਜ਼ਮ ਬਣੇ ਸਨ ਨਾ ਹਾਂਜੀ ਮੈਂ ਉਦੋਂ ਪਾਕਿਸਤਾਨੀ ਸਾਂ ਤੇ ਮੈਂ ਗਿਆ ਤੇ ਉਹ ਉੱਥੇ ਗੁਲਜ਼ਾਰ ਹਾਊਸ ਸੈਂਟਰ ਦੇ ਘਰ ਠਹਿਰੇ ਸਨ ਜੀ ਜੀ ਉਹ ਮੈਂ ਬਸ ਐਵੇਂ ਮੈਂ ਕਿਹਾ ਮੈਂ ਬਰਮਿੰਗਮ ਤੋਂ ਆਇਆ ਤੇ ਮੈਂ ਐਵੇਂ ਤੁਹਾਨੂੰ ਮਿਲਣ ਦਾ ਜ਼ਰਾ ਸ਼ੌਕ ਸੀ ਜੀ ਜੀ ਕਹਿੰਦੇ ਕਿ ਹਾਂ ਮੈਂ ਵੀ ਆਕਸਫੋਰਡ 'ਚ ਪੜ੍ਹਨੀ ਸਾਂ ਅੱਛਾ ਜੀ ਤੇ ਬੜਾ ਇਸਲਾਮੀ ਡਰੈਸ ਪਾਇਆ ਦਾ ਦੁਪੱਟਾ ਲਿਆ ਦਾ ਤੇ ਤਸਵੀਰ ਆਤੀ ਸੀ ਹਾਂਜੀ ਤੇ ਕਹਿਣ ਦਾ ਮਤਲਬ ਹੈ ਵੀ ਮੈਂ ਸਿਰਫ ਇੱਕ ਮਕਸਦ ਦੀ ਗੱਲ ਕਰਨਾ ਚਾਹੁੰਦਾ ਕਿ ਅੱਜ ਕੱਲ੍ਹ ਖਵਾਤੀਨ ਹਰ ਸ਼ੋਅ ਵਿੱਚ ਮਰਦਾਂ ਦੇ ਬਰਾਬਰ ਨੇ ਕਿਸੇ ਤਰ੍ਹਾਂ ਉਹਨਾਂ ਨੂੰ ਅੰਡਰਐਸਟੀਮੇਟ ਨਹੀਂ ਕਰਨਾ ਚਾਹੀਦਾ ਦੇਖੋ ਖੇਡਾਂ 'ਚ ਹੋਵੇ ਕੋਈ ਕਿਸੇ ਪੇਸ਼ੇ 'ਚ ਹੋਣ ਤੇ ਉਹ ਮਰਦਾਂ ਤੋਂ ਕਿਸੇ ਵੀ ਲਿਹਾਜ਼ ਨਾਲ ਘੱਟ ਨਹੀਂ ਹੈਗੀਆਂ ਦੇਖੋ ਕ੍ਰਿਕਟ ਖੇਡੀਆਂ ਨੇ ਕਬੱਡੀ ਟਾਪ ਪੋਜੀਸ਼ਨ ਤੇ ਮਾਰਗਰੇਟ ਥੈਚਰ ਦੇਖੋ ਰਹੀ ਹੈ ਵਜ਼ੀਰ ਆਜ਼ਮ ਇੰਡੀਆ ਇੰਦਰਾ ਗਾਂਧੀ ਤੇ ਇਸ ਤਰ੍ਹਾਂ ਮਤਲਬ ਜੋ ਕੁਛ ਹੋ ਰਿਹਾ ਮੈਨੂੰ ਬੜਾ ਅਫਸੋਸ ਹੁੰਦਾ ਹੈ ਬਾਈ ਐਕਸਟ੍ਰੀਮਿਸਟ ਨੇ ਤੇ ਕੋਈ ਵੀ ਧਰਮ ਇਸ ਤਰ੍ਹਾਂ ਔਰਤਾਂ ਨੂੰ ਟ੍ਰੀਟਮੈਂਟ ਨਹੀਂ ਕਰਦਾ ਇਸ ਤਰ੍ਹਾਂ ਮਤਲਬ ਲੇਕਿਨ ਔਰਤਾਂ ਨੂੰ ਇਸ ਤਰ੍ਹਾਂ ਕੰਡੈਮ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਬਰਾਬਰ ਦਾ ਸਲੂਕ ਕਰਨਾ ਚਾਹੀਦਾ ਹਾਂਜੀ ਹਾਂਜੀ ਹੈਲੋ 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 ਹਾਂਜੀ ਸੁਣ ਰਿਹਾ ਜੀ ਤੁਹਾਡੀ ਗੱਲਬਾਤ ਸਾਰੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਜਿਹੜੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਅਫਗਾਨਿਸਤਾਨ ਜਿਸ ਤਰ੍ਹਾਂ ਕੋੜੇ ਮਾਰਦੇ ਨੇ ਉਹ ਕਹਿੰਦੇ ਸਕੂਲਾਂ 'ਚ ਨਾ ਜਾਂ ਟਾਪ ਪੋਜੀਸ਼ਨ ਨਹੀਂ ਦਿੰਦੇ ਹੈ ਕੋਈ ਵੀ ਧਰਮ ਇਸ ਤਰ੍ਹਾਂ ਦਾ ਸਬਕ ਨਹੀਂ ਦਿੰਦਾ ਅਤੇ ਮੈਂ ਇਸ ਚੀਜ਼ 'ਤੇ ਬੜਾ ਐਪਰੀਸ਼ੀਏਟ ਨਹੀਂ ਕਰਦਾ ਔਰਤਾਂ ਨੂੰ ਬਰਾਬਰ ਦਾ ਉਹਨਾਂ ਨੂੰ ਬਰਾਬਰੀ ਦਾ ਸਲੂਕ ਦੇਣਾ ਚਾਹੀਦਾ ਹੈ ਬਿਲਕੁਲ ਜੀ ਇੱਥੋਂ ਤੱਕ ਉਹ ਮਰਦਾਂ ਦੇ ਨਾਲ ਬਰਾਬਰੀ ਦੇ ਨਾਲ ਕਰ ਸਕਦੇ ਨੇ ਕਰਨ ਹਰ ਸ਼ੋਬੇ 'ਚ ਹਰ ਮੈਦਾਨ 'ਚ ਅਤੇ ਉਹਨਾਂ ਨੂੰ ਬਰਾਬਰੀ ਦਾ ਸਲੂਕ ਕਰਨਾ ਚਾਹੀਦਾ ਬਿਲਕੁਲ ਜੀ ਓਕੇ ਡਾਕਟਰ ਸਾਹਿਬ ਥੈਂਕ ਯੂ ਵੈਰੀ ਮੱਚ ਤੁਹਾਡਾ ਕਾਲ ਕਰਨ ਦਾ ਔਰ ਸਾਨੂੰ ਇਹ ਇਨਫੋਰਮੇਸ਼ਨ ਦੇਣ ਦਾ ਹਾਂਜੀ ਜਿਸ ਤਰ੍ਹਾਂ ਕਿ ਅਫਗਾਨਿਸਤਾਨ ਦੇ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਉੱਥੇ ਜੋ ਫੀਮੇਲਸ ਹਨ ਲੜਕੀਆਂ ਹਨ ਔਰਤਾਂ ਹਨ ਉਹਨਾਂ ਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਕਿਉਂਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਰੇ ਮੁਲਕਾਂ ਦੇ ਵਿੱਚ ਜੋ ਔਰਤਾਂ ਨੂੰ ਬਰਾਬਰ ਦੇ ਹੱਕ ਦਿੱਤੇ ਜਾਂਦੇ ਹਨ ਤਾਂ ਪਰ ਉੱਥੇ ਵੀ ਅਫਗਾਨਿਸਤਾਨ ਦੇ ਵਿੱਚ ਵੀ ਕਾਫੀ ਕਾਬਲ ਹਨ ਔਰਤਾਂ ਪੜ੍ਹੀਆਂ ਲਿਖੀਆਂ ਹਨ ਔਰ ਮਰਦਾਂ ਨਾਲੋਂ ਵੀ ਕਈਆਂ ਨਾਲੋਂ ਜ਼ਿਆਦਾ ਪੜ੍ਹੀਆਂ ਲਿਖੀਆਂ ਹਨ ਔਰ ਕਾਬਲ ਹਨ ਔਰ ਉਹਨਾਂ ਨੂੰ ਇਹ ਡਰ ਲੱਗ ਰਿਹਾ ਹੈ ਕਿ ਅਗਰ ਔਰਤਾਂ ਅੱਗੇ ਆ ਜਾਣ ਤਾਂ ਹੋ ਸਕਦਾ ਹੈ ਟੇਕ ਓਵਰ ਕਰ ਲੈਣ ਅਤੇ ਇਸ ਬਿਨਾਂ 'ਤੇ ਕੱਲ੍ਹ ਵੀ ਨਿਊਜ਼ ਦੇ ਵਿੱਚ ਵੀ ਕਾਫੀ ਕੁਛ ਆ ਰਿਹਾ ਸੀਗਾ ਉਹ ਮੁਜ਼ਾਹਰਾ ਵੀ ਕਰ ਰਹੀਆਂ ਸਨ ਕਿ ਸਾਨੂੰ ਕੰਮ ਕਰਨ ਦੀ ਸਾਨੂੰ ਉਹ ਜੋ ਪੋਸਟ ਸਨ ਉਹ ਹੋਲਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਅਤੇ ਥੈਂਕ ਯੂ ਇਹਨਾਂ ਦਾ ਡਾਕਟਰ ਆਜ਼ਾਦ ਉਹਨਾਂ ਦਾ ਜਿਨ੍ਹਾਂ ਨੇ ਕਿ ਇਹ ਹਾਈਲਾਈਟ ਕੀਤੀ ਗੱਲਬਾਤ ਤਾਂ ਹਾਂਜੀ ਹੋਰ ਵੀ ਕਈ ਖਬਰਾਂ ਇਸ ਤਰ੍ਹਾਂ ਆਉਂਦੀਆਂ ਹਨ ਔਰ ਅਗਰ ਤੁਸੀਂ ਵੀ ਸਾਨੂੰ ਕਿਸੇ ਖਬਰ ਬਾਰੇ ਦੱਸਣਾ ਚਾਹੋ ਜਾਂ ਕੋਈ ਸਟੋਰੀ ਦੱਸਣੀ ਚਾਹੋ ਜਾਂ ਆਪਣੀ ਸੁਨਹਿਰੀ ਯਾਦ ਦੱਸਣੀ ਚਾਹੋ ਤਾਂ ਜ਼ਰੂਰ ਆ ਸਕਦੇ ਹੋ ਤਾਂ ਇਸ ਨਾਲ ਨਾਲ ਜੋ ਕਿ ਆਪਣੇ ਜੋ ਸੋਸ਼ਲ ਕੇਅਰ ਫੰਡਿੰਗ ਐਂਡ NHS ਬਾਰੇ ਗੱਲ ਕਰ ਰਹੇ ਸੀ ਆਪਾਂ ਕਾਲ ਆਉਣ ਤੋਂ ਪਹਿਲਾਂ ਉਹਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਹੁਣ ਤਕਰੀਬਨ ਇਹਨਾਂ ਨੂੰ ਇਹ ਫੰਡ ਕਰਨ ਵਾਸਤੇ 5.5 ਬਿਲੀਅਨ ਪਾਊਂਡਸ ਦੀ ਸਪੈਂਡ ਕਰਨਾ ਪੈਣਾ ਹੈ ਕਿਉਂਕਿ ਜੋ ਹੋਸਪਿਟਲ ਦੇ ਵਿੱਚ ਕੋਵਿਡ ਦਾ ਕਰਕੇ ਜੋ ਓਪਰੇਸ਼ਨ ਜਾਂ ਹੋਰ ਕਈ ਜੋ ਟ੍ਰੀਟਮੈਂਟਸ ਕਈਆਂ ਨੂੰ ਦੇਣੀਆਂ ਸਨ ਉਹ ਪਿੱਛੇ ਹੋ ਗਈਆਂ ਹਨ ਅਤੇ ਉਹਨਾਂ ਨੂੰ ਫੰਡ ਕਰਨ ਵਾਸਤੇ ਤਕਰੀਬਨ 5.5 ਬਿਲੀਅਨ ਪਾਊਂਡਸ ਉਹਨਾਂ ਨੂੰ ਇਹ ਸਪੈਂਡ ਕਰਨਾ ਪੈਣਾ ਹੈ ਅਗਲੇ ਕੁਛ ਟਾਈਮ ਦੇ ਵਿੱਚ ਔਰ ਇਸ ਨੂੰ ਇਹ ਇਕੱਠਾ ਕਰਨ ਵਾਸਤੇ ਚਾਹੇ ਤਾਂ ਨੈਸ਼ਨਲ ਇੰਸ਼ੋਰੈਂਸ ਵਧੇਗੀ ਚਾਹੇ ਟੈਕਸ ਵਧੇਗਾ
या फिर VAT जो है उस इंक्रीमेंट की जाएगी, पर हाले तक इन्होंने कोई डिसाइड नहीं किया कि किस चीज़ वाल जाना है, नैशनल इंश्योरेंस वाल जाना है, टैक्स वाल जाना है या फिर VAT वाल जाना है। पर हुण गवर्नमेंट नूं प्रॉब्लम यह आ रही है कि इन्होंने पहला इलेक्शन तो पहला वादे किए सन कि इन तिना चीज़ों पर कोई इंक्रीज नहीं आएगी, पर हुण इन्हां दी थोड़ी जी मजबूरी है और ये डिसाइड नहीं कर रहे कि किस चीज़ दे विच इंक्रीमेंट इंक्रीज किया जाए, टैक्स इंक्रीज किया जाए, नैशनल इंश्योरेंस किया जाए या VAT। अगर नैशनल इंश्योरेंस करते हैं तो वह जिन्हें भी वर्किंग पापूलेशन है या इंपलॉयड पापूलेशन है वह ही सिर्फ इसका हिस्सा बन सकते हैं क्योंकि वह ही नैशनल इंश्योरेंस पे करते हैं और या फिर जो कि उन्होंने इंपलॉयर्स हैं वो पे करते हैं कुछ, और जो बाकी रिटायर होए हुए हैं जां उदा किसी वजह तो काम नहीं कर रहे अनइंप्लॉयड हैं वह इस विच कोई कंट्रीब्यूशन पे नहीं करेंगे। और ये भी एक होर मुद्दा गवर्नमेंट ते ने सोच रहे हैं कि इस बारे की किया जाए। तो चलो सुनहरी यादा ते ओह मैं गल कर रहा सी कि साडे वीर निर्मल सिंह ने सानू पीपे दे बिस्कुटां बारे दस दिता, तो उदों ओह नज़ारे जो इंडिया दे हुंदे सन इंडिया जा उत्थे जो अपने कोलों ही घे लैके जाना, दुध लैके जाना, आटा लैके जाना और शहर जाके वह जो बिस्कुट बनाने उन्हों का जो स्वाद सेगा वो अज दे इत्थे दे कोई भी किसी भी बेकरी चो बिस्कुट वगैरह जा केक वगैरह बने हुए हैं वो उन्हों का मुकाबला नहीं कर सकते। तो यह भी एक उन्होंने अगे बैठिया बैठिया ने चाह पींदियां पींदियां ने गल की, तो एक होर सुनहरी याद चेते आ गई और जिदा फिल्म पिछे नूं पूरी रिवाइंड करी दी ना इदा 50-55 साल पिछे चल गए और बड़ा अच्छा लगा। थैंक यू निर्मल सिंह जी एंड एट द सेम टाइम रणजीत सिंह जी जो कि उत्थे बैठे सन गलबात कर रहे सन। और हाँ जी, जिस तरह के मैं पहला दस रहा सीगा कि पिछले हफ्ते समरजीत चाल जी होना नाल भी मुलाकात हुई शॉपिंग सेंटर दे विच, और एक साढ़े बीबी हिल टॉप जो रहिंदी है कुलारा पिंड है उन्हों का उन्हों के नाल भी गलबात हुई, वह भी साडा प्रोग्राम देख रहे हैं, तो उन्होंने भी सत श्री अकाल सारियां नूं जो जो भी साडा प्रोग्राम देख रहे हैं। इस नाल नाल जिस तरह किसी का कोई अज बर्थडे है या वैडिंग एनीवर्सरी है उन्हों सारियां नूं भी हैप्पी बर्थडे एंड अ वेरी हैप्पी वैडिंग एनीवर्सरी। मेरे को लिस्ट तो किसी वेले काफ़ी आई हुई होंगी है, अगर वो लिस्ट पढ़ना शुरू कर दो तो फिर प्रोग्राम यह लिस्ट पढ़द ही निकल जाना है क्योंकि फेसबुक पर काफ़ी मैसेजेस आए होंगे, उन्होंने पता होंगे है कि सोमवार को प्रोग्राम करना है, तो इस वास्ते मैं ना लेने हूँ मेरा हाल कुछ बंद कर देते हैं क्योंकि काफ़ी प्रोग्राम का टाइम वह ना लेंद्या कल कल वधाइया देंद्या ही लंघ जाता है। जा हाँ चलो किसी का विआह शादी हो जा एहो ता उहदे विच ता जरूर एक दो ही हुंदे उस वीक दे विच ता ओ जरूर उन्होंने नाम मैनशन किए जाणगे। तो हाँ जी, और फिर तो एक बार दस देवां कि लाइव कॉल वास्ते 03007022460 ते तुसीं अपनी जो डायल करके साढ़े नाल कनैक्ट हो के अपनी सुनहरी याद जो भी हो सुना सकते हैं। सुनहरी यादा इदा नहीं जरूरी कि तुहाडियां जो यादा हैं वह सारे इंडिया दियां होण जां पाकिस्तान दियां होण जां बंगलादेश दियां होण जां फिर अफ्रीकन कंट्रीज दियां होण, तुसीं इत्थे दे भी यूके दी भी अपनी कोई सुनहरी याद सुना सकते हो। तो किसी वेले इदा हुंदी है कि सुनहरी यादा दे नाल कुछ दुखदाई यादा भी नाल जुड़ियां हुई हुंदियां, पर हुंदियां ते अपने यादा ही हैं जो कि आपां बड़े सीने नाल सांभ के रखिया हुई होंदिया हन, ते किसे वेले कल्ले बैठे भी उन्हां चीज़ां वल ध्यान चल जाता है तो बड़ा अच्छा लगता किस किस वेले, पर किस किस वेले तो बैठिया बैठिया सोचदा सोचदा कि आ हुंदा सी इदा हुंदी सी इंडिया च इदा हुंदा सी, और फिर किस वेले अखां भी भर आउंदियां। हेलो जी, वेलकम है ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ? ਹਾਂ ਜੀ, ਸਰਦਾਰ ਜੀ, ਸਿਮਰਜੀਤ ਕੌਰ ਚਾਲ ਬੋਲਦੀ ਆ। ਹਾਂ ਜੀ, ਤੁਹਾਡਾ ਹੀ ਨਾਂ ਲਿਆ ਸੀ ਹੁਣੇ ਬੀਬੀ ਜੀ। ਸਤਿ ਸ੍ਰੀ ਅਕਾਲ, ਤੁਹਾਨੂੰ ਕੀ ਹਾਲ ਚਾਲ? ਠੀਕ ਹੋ? ਹਾਂ ਜੀ, ਸਤਿ ਸ੍ਰੀ ਅਕਾਲ ਜੈਗਰਦੇਵ ਵੀਰ ਜੀ। ਮੈਂ ਸੁਣਿਆ ਤੁਸੀਂ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਵੀਰ ਜੀ ਤੁਹਾਨੂੰ ਮਿਲ ਕੇ। ਹਾਂ, ਮੈਨੂੰ ਵੀ ਬਹੁਤ ਹੋਈ। ਮੈਂ ਦੱਸ ਹੀ ਰਿਹਾ ਸੀਗਾ ਸਾਰਿਆਂ ਨੂੰ ਕਿ ਬੀਬੀ ਹੁਣਾਂ ਨੂੰ ਮਿਲਿਆ ਸੀ, ਮਿਲੇ ਸੀ ਉੱਥੇ ਬੱਸ ਸਟਾਪ ਤੇ। ਹਾਂ ਜੀ ਹਾਂ ਜੀ, ਦੇਖੋ ਸਾਵੇਂ ਅਸੀਂ ਤੁਹਾਨੂੰ ਟੈਲੀਵਿਜ਼ਨ ਤੇ ਦੇਖਦੇ ਸੀਗੇ।
हाँ जी विचार सुनते समय उदन रूह बरू मिले मैं मैं बहुत खुशी हुई ओ थैंक यू जी मैं भी हाँ जी हाँ जी बड़ा अच्छा लगा वीर जी अपने भैन भरावान खुशी होंगी हाँ जी अपने भैन भरावान कोई चंगी चीज नहीं हैगी हाँ जी बिल्कुल जी सही हाँ जी तो मैं भी वीर जी आवान ये पुरानिया जाता हाँ हाँ जी ते हाँ सुनाओ जी हाँ जी मैं हमदम गरीबां दी बस्तियां दा अच्छा मैं हमदम गरीबां दी बस्तियां दा मैं बासी हाँ खामोश कच्चिया घर दा क्या बात है हाँ जी मैं बासी हाँ खामोश कच्चिया घर दा है अज भी समस्या है रोटी दी जिथे है अज भी समस्या है रोटी दी जिथे हाँ जी ਐ ਸਾਇਆ ਅਜੇ ਵੀ ਏ ਤੰਗ ਦਸਤੀਆਂ ਦਾ ਵਾਹ ਕੀ ਬਾਤ ਹੈ ਹਾਂਜੀ ਕਦੇ ਮੈਂ ਸਵਾਰੇ ਸੀ ਧਰਤੀ ਦੇ ਗੇਸੂ ਹਾਂਜੀ ਹੈ ਚੇਤਾ ਅਜੇ ਵੀ ਉਹ ਬੀਤੇ ਪਲਾਂ ਦਾ ਹਾਂ ਕੀ ਬਾਤ ਹਾਂਜੀ ਮੇਰੇ ਖੇਤ ਜੂਹਾਂ ਨੇ ਰੂਹ ਵਿੱਚ ਸਮਾਏ ਹਾਂਜੀ ਮੇਰੇ ਖੇਤ ਜੂਹਾਂ ਨੇ ਰੂਹ ਵਿੱਚ ਸਮਾਏ ਮੈਂ ਬਾਕਵ ਹਾਂ ਖੂਹਾਂ ਸੁਹਾਗੇ ਹਾਲਾਂ ਦਾ ਹਾਂਜੀ ਜੀ ਜੀ ਮੈਂ ਬਾਕਵ ਹਾਂ ਖੂਹਾਂ ਸੁਹਾਗੇ ਹਲਾਂ ਦਾ ਮੈਂ ਚੜਸਾਂ ਤੇ ਹਲਟਾਂ ਦੇ ਪਾਣੀਆਂ ਚ ਤੱਕਿਆ ਵਾਹ ਕੀ ਬਾਤ ਹਾਂਜੀ ਹਾਂਜੀ ਸ਼ਹਿਰ ਦਾ ਮੁਕੱਦਰ ਪਸੀਨਾ ਗਰਾਂ ਦਾ ਹਾਂਜੀ ਜੀ ਜੀ ਸਦਾ ਤਨ ਤੇ ਓੜੀਏ ਮੈਂ ਧੁੱਪ ਦੀ ਚਾਦਰ ਹਾਂਜੀ ਸਦਾ ਤਨ ਤੇ ਓੜੀਏ ਮੈਂ ਧੁੱਪ ਦੀ ਚਾਦਰ ਜੀ ਜੀ ਮੈਂ ਸੁੱਖ ਮਾਣਿਆ ਨਹੀਂ ਏ ਰੁੱਖਾਂ ਦੀ ਛਾਂ ਦਾ ਛਾਂ ਦਾ ਮੈਂ ਸੁੱਖ ਮਾਣਿਆ ਨਹੀਂ ਏ ਰੁੱਖਾਂ ਦੀ ਛਾਂ ਦਾ ਹਾਂਜੀ ਹੈ ਬਸਦੀ ਲਹੂ ਵਿੱਚ ਮੇਰੇ ਬੋਲੀ ਮੇਰੀ ਹੈ ਬਸਦੀ ਲਹੂ ਵਿੱਚ ਮੇਰੇ ਬੋਲੀ ਮੇਰੀ ਹਾਂਜੀ ਮੈਂ ਜਾਇਆ ਹਾਂ ਖੁਦਦਾਰ ਪੰਜਾਬੀ ਮਾਂ ਦਾ ਮਾਂ ਦਾ ਵਾਹ ਕੀ ਬਾਤ ਜੋ ਬਾਰਸ ਦੇ ਬਾਰਸ ਤੇ ਭਾਸ਼ਾ ਦੇ ਰਾਖੇ ਹਾਂਜੀ ਮੈਂ ਖਾਦਮ ਹਾਂ ਜਾਰੋ ਉਹਨਾਂ ਦੋਸਤਾਂ ਦਾ ਇਹ ਗੁਨਾ ਇਹ ਗੁਮਨਾਮ ਸ਼ਹਿਰੀ ਨੂੰ ਆਜ਼ਾਦ ਮੈਨੂੰ ਸਹਾਰਾ ਏ ਨਾਨਕ ਤੇ ਬੁੱਲੇ ਦਾ ਬੋਲੇ ਦਾ ਵਾਹ ਕੀ ਬਾਤ ਹਾਂਜੀ ਮੈਨੂੰ ਸਹਾਰਾ ਏ ਨਾਨਕ ਤੇ ਬੁੱਲੇ ਦਾ ਬੋਲੇ ਦਾ ਹਾਂਜੀ ਵੀਰ ਜੀ ਜੈ ਗੁਰਦੇਵ ਮੈਨੂੰ ਮੈਂ ਤੇ ਸੋਚਿਆ ਨੂੰ ਵੀ ਇਹ ਸ਼ਹਿਰੀ ਚੰਗੀ ਲੱਗੀ ਹੋਊਗੀ ਥੈਂਕ ਯੂ ਜੀ ਬੜੀ ਅੱਛੀ ਲੱਗੀ ਔਰ ਤੁਹਾਡੀ ਤਾਂ ਹਰ ਕਵਿਤਾ ਜੋ ਤੁਸੀਂ ਸੁਣਾਉਂਦੇ ਹੋ ਬੜੀ ਅੱਛੀ ਲੱਗਦੀ ਸਾਰਿਆਂ ਨੂੰ ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ ਇਹ ਸਨ ਸਿਮਰਜੀਤ ਚਾਲ ਜੀ ਔਰ ਇਹਨਾਂ ਨੂੰ ਪਿਛਲੇ ਹਫ਼ਤੇ ਮਿਲ ਕੇ ਸ਼ੋਪਿੰਗ ਸੈਂਟਰ ਦੇ ਵਿੱਚ ਬੜਾ ਅੱਛਾ ਲੱਗਾ ਔਰ ਇਹਨਾਂ ਨੇ ਵੀ ਆਪਣੀ ਜੋ ਕਵਿਤਾ ਅੱਜ ਦੀ ਜੋ ਲੈ ਕੇ ਆਏ ਸਨ ਸੁਣਾਈ ਬੜਾ ਅੱਛਾ ਲੱਗਾ ਹਾਂਜੀ ਔਰ ਜੋ ਆਪਾਂ ਅੱਗੇ ਗੱਲ ਕਰ ਰਹੇ ਸਨ ਮੈਂ ਇੱਕ ਵਾਰੀ ਫਿਰ ਦੱਸਦਾ ਜਾਵਾਂ ਅਤੇ ਕਿਉਂਕਿ ਮੈਨੂੰ ਇੱਥੇ ਮੈਸੇਜ ਆਇਆ ਕਿ ਜੋ ਇੱਕ ਫਿਗਰ ਮੈਂ ਦੱਸਿਆ ਸੀਗਾ ਕਿ ਜੋ ਆਪਣੇ ਕੇਅਰ ਸੋਸ਼ਲ ਕੇਅਰ ਉਹਨਾਂ ਨੂੰ ਮਿਲ ਸਕਦੀ ਹੈ ਗਵਰਨਮੈਂਟ ਫੰਡਿਡ 100% ਜਿਨ੍ਹਾਂ ਦੀ ਆਮਦਨ ਜਾਂ ਜਿਨ੍ਹਾਂ ਦੇ ਕੋਲ ਆਪਣੇ ਬੈਂਕ ਬੈਲੈਂਸ ਦੇ ਵਿੱਚ 23,250 pounds ਤੋਂ ਘੱਟ ਹਨ ਔਰ ਉਹ ਵੀ ਅਗਰ ਇਹ ਘੱਟ ਹਨ ਤਾਂ ਫਿਰ ਵੀ ਉਹ ਸਲਾਈਡਿੰਗ ਸਕੇਲ 'ਤੇ ਦਿੰਦੇ ਹਨ ਡਿਪੈਂਡਿੰਗ ਕਰਦਾ ਕਿ ਕਿੰਨੇ ਹਨ ਪਰ ਜੇਕਰ ਤੁਹਾਡੇ ਕੋਲ 23,250 ਤੋਂ ਜ਼ਿਆਦਾ ਬੈਂਕ ਵਿੱਚ ਪੈਸੇ ਜਮ੍ਹਾਂ ਹਨ ਜਾਂ ਇਸ ਮੁੱਲ ਦੀ ਪ੍ਰੋਪਰਟੀ ਹੈ ਤਾਂ ਤੁਹਾਨੂੰ ਕੋਈ ਸੋਸ਼ਲ ਕੇਅਰ ਫੰਡਿੰਗ ਗਵਰਨਮੈਂਟ ਵੱਲੋਂ ਨਹੀਂ ਮਿਲਦੀ ਤਾਂ ਮੇਰਾ ਖਿਆਲ ਹੈ ਕਿ ਮੇਰੇ ਵੀਰ ਨੇ ਸੁਣ ਲਿਆ ਹੋਵੇਗਾ ਜਿਨ੍ਹਾਂ ਨੇ ਮੈਸੇਜ ਕੀਤਾ ਸੀ ਮੈਨੂੰ ਟੈਕਸਟ ਮੈਸੇਜ ਅਤੇ ਬਾਕੀ ਇੱਕ ਹੋਰ ਜਿੱਦਾਂ ਮੈਂ ਦੱਸਦਾ ਸੀਗਾ ਕਿ ਡਰਾਈਵਰਾਂ ਦੀ ਸ਼ੋਰਟੇਜ ਇਸ ਵਾਸਤੇ ਆਈ ਹੈ ਕਿ ਤਕਰੀਬਨ ਆਪਣੇ UK ਦੇ ਵਿੱਚ 35,000 ਘੱਟ HGV ਡਰਾਈਵਰਸ ਟ੍ਰੇਨ ਕੀਤੇ ਸਨ ਨੋਰਮਲੀ 70,000 ਡਰਾਈਵਰਸ ਹਰ ਸਾਲ ਟ੍ਰੇਨ ਕਰਦੇ ਹਨ ਪਰ ਕੋਵਿਡ ਦੀ ਬਿਮਾਰੀ ਦਾ ਕਰਕੇ ਇਹਨਾਂ ਦੇ ਵਿੱਚ ਤਕਰੀਬਨ 25,000 ਹੀ ਸਾਰੇ ਟ੍ਰੇਨ ਕੀਤੇ ਗਏ ਸਨ ਤਾਂ ਇਸ ਵਾਸਤੇ ਜੋ ਕਮੀ ਆਈ ਹੈ ਜਾਂ ਕੁਛ ਫਿਰ ਜੇ ਬਾਹਰਲੇ ਡਰਾਈਵਰ ਸਨ ਉਹ ਵੀ ਨਹੀਂ ਇੱਥੇ ਹੁਣ ਕਿਉਂਕਿ ਉਹਨਾਂ ਦੀ ਵੀ ਆਉਣਾ ਜਾਣਾ ਬੰਦ ਹੋ ਗਿਆ ਹੈ ਔਰ ਇਸ ਦੇ ਨਾਲ ਨਾਲ ਕੁਛ ਤਾਂ ਬਿਮਾਰੀ ਦੇ ਸ਼ਿਕਾਰ ਹਨ ਕੋਵਿਡ ਦਾ ਕਰਕੇ ਔਰ ਕੁਛ ਖਬਰਾਂ ਦੇ ਵਿੱਚ ਇੱਦਾਂ ਵੀ ਦੱਸਿਆ ਗਿਆ ਸੀਗਾ ਕਿ ਜੋ ਇਹ ਡਿਲੀਵਰੀ ਡਰਾਈਵਰਸ ਹਨ ਜਿਸ ਤਰ੍ਹਾਂ ਕਿ ਲੋਕਾਂ ਦਾ ਵਰਤਾਓ ਹੈ ਇਹਨਾਂ ਦੇ ਨਾਲ ਉਹ ਕਈ ਇਸ ਇੰਡਸਟਰੀ ਨੂੰ ਛੱਡ ਕੇ ਹੋਰ ਜੋਬਾਂ ਲੈ ਚੁੱਕੇ ਹਨ
ਤਾਂ ਇਸ ਦੇ ਨਾਲ ਸਾਨੂੰ ਵੀ ਇਹ ਦੇਖਣਾ ਚਾਹੀਦਾ ਹੈ ਕਿ ਜੋ ਡਿਲੀਵਰੀ ਡਰਾਈਵਰਸ ਹਨ ਸਪੈਸ਼ਲੀ HGV ਡਰਾਈਵਰਸ ਵੱਡੇ ਵੱਡੇ ਟਰੱਕ ਚਲਾਉਂਦੇ ਹਨ ਲੌਰੀਆਂ ਚਲਾਉਂਦੇ ਹਨ ਜਦੋਂ ਕਿਤੇ ਉਹਨਾਂ ਦੇ ਨਾਲ ਕੋਈ ਅਗਰ ਡਿਲੀਵਰੀ ਲੈ ਕੇ ਆਉਣ ਜਾਂ ਕਿਤੇ ਮਿਲਣ ਜਾਂ ਕੋਈ ਕੰਮ ਹੋਵੇ ਉਹਨਾਂ ਦੀ ਰਿਸਪੈਕਟ ਨਾਲ ਗੱਲਬਾਤ ਕਰੋ ਉਹਨਾਂ ਦੇ ਨਾਲ ਕਿਉਂਕਿ ਸਾਨੂੰ ਇਹਨਾਂ ਦੀ ਲੋੜ ਹੈ ਇੱਥੋਂ ਤੱਕ ਕਿ ਜੋ ਕੋਵਿਡ ਦੇ ਵੈਕਸੀਨ ਜਾਂ ਹਨ ਉਹ ਵੀ ਕਈਆਂ ਪਲੇਸਿਸ 'ਤੇ ਕੁਛ ਲੋ ਸਟੋਕਸ ਹੋ ਰਿਹਾ ਹੈ ਅਤੇ ਅਗਰ ਇਹ ਡਰਾਈਵਰਸ ਨਾ ਹੋਣ ਜੇ ਇਹਨਾਂ ਨੇ ਡਿਲੀਵਰੀਆਂ ਨਾ ਕੀਤੀਆਂ ਤਾਂ ਸਾਨੂੰ ਪ੍ਰੋਬਲਮ ਆ ਸਕਦੀ ਹੈ ਔਰ ਇਸ ਦੇ ਨਾਲ ਨਾਲ ਇਹ ਵੀ ਸੋਚਿਆ ਜਾ ਰਿਹਾ ਹੈ ਐਟ ਦ ਮੂਮੈਂਟ ਕਿ 12 ਸਾਲ ਤੋਂ ਲੈ ਕੇ 16 ਸਾਲ ਤੱਕ ਜੋ ਬੱਚੇ ਹਨ ਉਹ ਸੋਚ ਰਹੇ ਹਨ ਕਿ ਕੀ ਇਹਨਾਂ ਨੂੰ ਕੋਵਿਡ ਦੇ ਵੈਕਸੀਨ ਦੇਣੇ ਚਾਹੀਦੇ ਹਨ ਕਿ ਨਹੀਂ ਔਰ ਇਹ ਸੋਚ ਰਹੇ ਹਨ ਕਿ ਕਿਸ ਤਰੀਕੇ ਦੇ ਨਾਲ ਇਸ ਵੱਲ ਦੇਖਿਆ ਜਾਵੇ ਕਿ ਇਹਨਾਂ ਨੂੰ ਦੇਣ ਵਿੱਚ ਫਾਇਦਾ ਹੈ ਕਿ ਨਹੀਂ ਤਾਂ ਚਲੋ ਇਹ ਸੀ ਕੁਛ ਨਿਊਜ਼ ਔਰ ਬਾਕੀ ਜਿਸ ਤਰ੍ਹਾਂ ਮੈਂ ਦੱਸਿਆ ਕਿ 5.5 ਬਿਲੀਅਨ ਪਾਊਂਡਸ ਇਹਨਾਂ ਨੂੰ ਦੀ ਲਾਗਤ ਦੇ ਨਾਲ ਹੀ ਜੋ ਕੰਮ ਪਿੱਛੇ ਪਿਆ ਰਿਹਾ NHS ਦਾ ਜਾਂ ਸੋਸ਼ਲ ਕੇਅਰ ਦਾ ਉਹ ਅਪ ਟੂ ਡੇਟ ਲਿਆਉਣ ਵਾਸਤੇ ਇੰਨੀ ਲਾਗਤ ਲੱਗਣੀ ਹੈ ਔਰ ਇਸ ਦੀ ਫੰਡਿੰਗ ਜੋ ਕਰਨੀ ਹੈ ਉਹ ਚਾਹੇ ਤਾਂ ਨੈਸ਼ਨਲ ਇੰਸ਼ੋਰੈਂਸ ਕੰਟਰੀਬਿਊਸ਼ਨਸ ਦੇ ਨਾਲ ਕੀਤੀ ਜਾਵੇਗੀ ਇੰਕਰੀਜ਼ ਕਰਕੇ ਜਾਂ ਟੈਕਸ ਇੰਕਰੀਜ਼ ਕਰਕੇ ਔਰ ਜਾਂ ਫਿਰ VAT ਇੰਕਰੀਜ਼ ਕਰਕੇ ਅੱਜ ਦੇ ਜੋ 1 ਵਜੇ ਦੀ ਖਬਰਾਂ ਦੇ ਵਿੱਚ ਇਹ ਸਾਰੀ ਨਿਊਜ਼ ਦੱਸੀ ਗਈ ਸੀਗੀ ਕਿ ਇਹ ਤਿੰਨਾਂ ਦੇ ਵਿੱਚੋਂ ਹਾਲੇ ਇਹਨਾਂ ਨੇ ਸੋਚਿਆ ਨਹੀਂ ਕਿ ਕਿਸ ਤਰੀਕੇ ਦੇ ਨਾਲ ਜੋ ਇਹ ਫੰਡਿੰਗ ਹੈ ਇਹ ਕਵਰ ਕਰਨੀ ਹੈ ਤਾਂ ਚਲੋ ਚੱਲਦੇ ਹਨ ਆਪਣੀਆਂ ਸੁਨਹਿਰੀ ਯਾਦਾਂ ਵੱਲ ਔਰ ਸੁਨਹਿਰੀ ਯਾਦਾਂ ਨੂੰ ਜਦੋਂ ਵੀ ਆਪਾਂ ਸੋਚ ਲਈਏ ਦੇਖ ਲਈਏ ਕੋਈ ਨਾ ਕੋਈ ਚੀਜ਼ ਚੇਤੇ ਆ ਜਾਂਦੀ ਹੈ ਜੋ ਚਾਹੇ ਤਾਂ ਇਸ ਮੁਲਕ ਦੀ ਹੁੰਦੀ ਹੈ ਚਾਹੇ ਬਾਹਰਲੇ ਮੁਲਕ ਦੀ ਹੁੰਦੀ ਹੈ ਔਰ ਚਾਹੇ ਫਿਰ ਕੋਈ ਥਾਂ ਚੇਤਾ ਆ ਜਾਂਦਾ ਕੋਈ ਮੁਲਕ ਚੇਤੇ ਆ ਜਾਂਦਾ ਜਿਸ ਤਰ੍ਹਾਂ ਕਿ ਮੇਰਾ ਦਿਮਾਗ 'ਤੇ ਤਿੰਨਾਂ ਮੁਲਕਾਂ ਦੇ ਵਿੱਚ ਭੱਜਿਆ ਫਿਰਦਾ ਰਹਿੰਦਾ ਕਦੀ ਇੱਥੇ ਹੁੰਦਾ ਕਦੀ ਇੰਡੀਆ ਚੱਲ ਜਾਈਦਾ ਔਰ ਕਦੀ ਅਫਰੀਕਾ ਦੇ ਵਿੱਚ ਜੋ ਪਹਿਲਾਂ ਛੋਟੇ ਹੁੰਦਿਆਂ ਹੁਣੇ ਜੋ ਦੇਖਿਆ ਸੀ ਉੱਥੇ ਕਈ ਵਾਰੀ ਉਹਨਾਂ ਵੱਲ ਵੀ ਧਿਆਨ ਚੱਲ ਜਾਂਦਾ ਹੈ ਅਤੇ ਇਸ ਵਿੱਚ ਕਈ ਵਾਰੀ ਇੱਥੇ ਕੋਈ ਮੇਰੇ ਵੀਰ ਭੈਣ ਭਰਾ ਮਿਲ ਵੀ ਪੈਂਦੇ ਹਨ ਜੋ ਕਿ ਪੁਰਾਣੇ ਉੱਥੋਂ ਅਫਰੀਕਾ ਦੇ ਵਿੱਚੋਂ ਆਏ ਹੋਏ ਹਨ ਅਤੇ ਉਹ ਵੀ ਗੱਲਬਾਤ ਕਰਨੀ ਸ਼ੁਰੂ ਕਰ ਦੇਣ ਤਾਂ ਉਹ ਵੀ ਕਿਸੇ ਵੇਲੇ ਆਪਣੀਆਂ ਸੁਨਹਿਰੀ ਯਾਦਾਂ ਆਪਣੀਆਂ ਪੁਰਾਣੀਆਂ ਯਾਦਾਂ ਸੁਣਾਉਣ ਲੱਗ ਪੈਂਦੇ ਹਨ ਬੜਾ ਅੱਛਾ ਲੱਗਦਾ ਔਰ ਕੁਛ ਫਿਰ ਕਿਸੇ ਵੇਲੇ ਜੋ ਕਿ ਕਿਸੇ ਹੋਰ ਨਾਲ ਬੀਤੀ ਹੋਈ ਹੁੰਦੀ ਆ ਉਹਨੂੰ ਬੰਦਾ ਫਿਰ ਆਪਣੇ ਨਾਲ ਆਪਣੇ ਜੋ ਐਕਸਪੀਰੀਅੰਸ ਦੇ ਨਾਲ ਰਿਲੇਟ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਹੁਣੇ ਹੀ ਜਦੋਂ ਮੈਂ ਆਇਆ ਸੀਗਾ ਅਤੇ ਸਟੂਡੀਓ ਦੇ ਵਿੱਚ ਵੇਟਿੰਗ ਰੂਮ 'ਚ ਬੈਠੇ ਸਨ ਔਰ ਉੱਥੇ ਮੇਰੇ ਵੀਰ ਜੀ ਬੈਠੇ ਸਨ ਜੋ ਕਿ ਆਪਣੀ ਵਾਈਫ ਦੀ ਵੇਟ ਕਰ ਰਹੇ ਸਨ ਕਿਉਂਕਿ ਉਹ ਪ੍ਰੋਗਰਾਮ ਕਰ ਰਹੇ ਸਨ ਅਤੇ ਉੱਥੇ ਗੱਲਾਂ ਸ਼ੁਰੂ ਹੋ ਗਈਆਂ ਕਿ ਜਦੋਂ ਅਸੀਂ ਅਫਰੀਕਾ ਤੋਂ ਆਏ ਸੀ ਇੰਡੀਆ ਤੋਂ ਆਏ ਸੀਗੇ 1965 ਦੇ ਵਿੱਚ ਤਾਂ ਇੱਥੇ ਗੁਰਦੁਆਰਾ ਸਾਹਿਬ ਗਏ ਤਾਂ ਉੱਥੇ ਸਿਰਫ ਮੈਂ ਮੇਰਾ ਬਾਪ ਔਰ ਮੇਰੇ ਚਾਚਾ ਜੀ 3 ਜਣੇ ਇਹ ਔਰ ਇੱਕ ਜੋ ਬਾਬਾ ਜੀ ਦੇ ਤਾਬਿਆ ਬੈਠੇ ਸਨ ਉਹਨਾਂ ਦੇ ਸਿਰ 'ਤੇ ਦਸਤਾਰਾਂ ਸਜਾਈਆਂ ਹੋਈਆਂ ਸਨ ਬਾਕੀ ਸਾਰੇ ਕਲੀਨ ਸ਼ੇਵ ਸਨ ਔਰ ਉਹਨਾਂ ਦੇ ਸਿਰਾਂ 'ਤੇ ਚਿੱਟੇ ਰੁਮਾਲ ਸੀ ਪਰ ਫਿਰ ਵੀ ਉਹਨਾਂ ਦੇ ਦਿਲ ਵਿੱਚ ਗੁਰੂ ਮਹਾਰਾਜ ਬਾਰੇ ਗੁਰਦੁਆਰਾ ਦੇ ਬਾਰੇ ਜੋ ਸ਼ਰਧਾ ਸੀਗੀ ਉਹਨਾਂ ਦਿਨਾਂ ਵਿੱਚ ਅਤੇ ਉਹ ਬਿਲਕੁਲ ਕਾਇਮ ਸੀਗੀ ਅਤੇ ਇਹ ਟਾਈਮ ਟਾਈਮ ਦੀ ਗੱਲ ਹੁੰਦੀ ਹੈ ਔਰ ਹੁਣ ਤਾਂ ਗੁਰੂ ਜੀ ਦੀ ਕਿਰਪਾ ਦੇ ਨਾਲ ਬੜੇ ਤੁਸੀਂ ਚੱਲ ਜਾਓ ਉਸੇ ਗੁਰਦੁਆਰੇ ਦੇ ਵਿੱਚ ਤਾਂ ਮੇਰਾ ਖਿਆਲ ਹੈ ਕਿ 90% ਜਿੰਨੇ ਵੀ ਬੰਦੇ ਉੱਥੇ ਹਨ ਉਹ ਸਾਰਿਆਂ ਨੇ ਦਸਤਾਰਾਂ ਸਜਾਈਆਂ ਹੋਈਆਂ ਹਨ ਤਾਂ ਇਹ ਟਾਈਮ ਟਾਈਮ ਦੀ ਗੱਲ ਹੁੰਦੀ ਹੈ ਕਈਆਂ ਵਾਰੀ ਕਿਸੇ ਵੇਲੇ ਕਿਸੇ ਦੀ ਮਜਬੂਰੀ ਵੀ ਹੁੰਦੀ ਹੈ ਕਿਉਂਕਿ ਇੱਥੇ ਉਹਨਾਂ ਦਿਨਾਂ ਵਿੱਚ ਕੰਮ ਇੱਦਾਂ ਦੇ ਹੁੰਦੇ ਸਨ ਕਿ ਅਗਰ ਤੁਹਾਡੇ ਦਾੜੀ ਕੇਸ ਹੁੰਦੇ ਸੀ ਤਾਂ ਕਰੋ ਤਾਂ ਬਹੁਤ ਖੱਟਾ ਖੁੱਟਾ ਪੈ ਜਾਂਦਾ ਸੀਗਾ ਬੜਾ ਔਖਾ ਹੋ ਜਾਂਦਾ ਸੀਗਾ ਪਰ ਹੁਣ ਕਾਫੀ ਦੁਨੀਆ ਸੁਧਰ ਚੁੱਕੀ ਹੈ ਕੰਮ ਵੀ ਉਹ ਜੋ ਫੈਕਟਰੀਆਂ ਫਾਊਂਡਰੀਆਂ ਦੇ ਬੰਦ ਹੋ ਚੁੱਕੇ ਹਨ ਹੋਰਨਾਂ ਕੰਮਾਂ ਵੱਲ ਲੱਗੇ ਹੋਏ ਹਨ ਤਾਂ ਇਸ ਨਾਲ ਜੋ ਵੀ ਮੇਰੇ ਵੀਰ ਭੈਣ ਭਰਾ ਸਿੱਖ ਸਨ ਉਹਨਾਂ ਨੇ ਦਸਤਾਰਾਂ ਫਿਰ ਰੱਖ ਲਈਆਂ ਹਨ ਤਾਂ ਚਲੋ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਉਹ ਸਕਰੀਨ 'ਤੇ ਵੀ ਸਾਡਾ ਨੰਬਰ ਆ ਰਿਹਾ ਹੈ 03007072460 'ਤੇ ਆ ਕੇ ਤੁਸੀਂ ਆਪਣੀਆਂ ਸੁਨਹਿਰੀ ਯਾਦਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ ਔਰ ਮੇਰਾ ਖਿਆਲ ਹੈ ਕਿਉਂਕਿ ਅੱਜ ਦਿਨ ਵੀ ਬੜਾ ਅੱਛਾ ਲੱਗਾ ਹੋਇਆ ਧੁੱਪੀ ਚੰਗੀ ਨਿਕਲੀ ਹੋਈ ਟੈਂਪਰੇਚਰ ਵੀ 26-27 ਡਿਗਰੀਜ਼ ਤੱਕ ਪਹੁੰਚਾ ਹੋਇਆ ਹੈ ਅਤੇ ਮੇਰਾ ਖਿਆਲ ਹੈ ਕਿ ਸਾਰੇ ਆਪਣੇ ਆਪਣੇ ਗਾਰਡਨ ਦੇ ਵਿੱਚ ਬੈਠੇ ਹੋਏ ਲੱਗਦੇ ਹਨ
जो कि कोई टैलीफोन के नेड़े नहीं आ रहा, नहीं तो कई बार टैलीफोन लाइनां काफ़ी बिजी हो जाती हैं। तो चलो ये भी टाइम होता है, वह तो इतने भी इंजॉय करते हो बाहर बैठे तो वह भी ठीक है। इस नाल तो D2 विटामिन मिल जाते हैं तो वह भी थोड़ी सेहत वास्ते बड़े अच्छे हैं। तो हाँ जी, और फिर हम चलते हाँ कि कुछ एजुकेशन बारे एक दो गल आई सन, क्योंकि अज तुम पता ही है कि सारे यूके दे स्कॉटलैंड आयरलैंड दे वेल्स दे बच्चे जो अज हैं वो सारे छुट्टियों तो बाद पहले दिन स्कूल गए हैं। तो अज जो मैं घरों निकलिया सीगा 8 बजे 8:15 बजे 8:30 9 बजे वॉक कर जाण वास्ते, तो मैं देखा सी कि बच्चे सारे स्कूलों नू जा रहे सन और कईयां नू बीबियां अपने बच्चों नू नाल लैके भी जा रही सन। तो अज तो मेरा ख्याल करिए बच्चों के दिन बड़ा औखा निकलिया होना है, क्योंकि इन्ने वीकों की छुट्टियां कट के वापस जो स्कूल विच गए तो कुछ थोड़ा जिहा अजीब जिहा भी लगता होना है। और कई तो बड़े खुश होने हैं, उन्होंने घरों निकल दे टाइम मिल गया और वो अपने दोस्तों मित्रों के नाल स्कूलों के भी उत्थे खेलन खूलन लग पे होने और क्लास अटेंड कर रहे होने। तो चलो ये स्कूलों बारे, और होर जो साड़िया जो सुनहरी यादा हैं तो मैनू तो यही चेते आता हों खूह वग रहा हों टिंडा चो पारछे च पानी पै रहा हों और जो वो आवाज़ होंगी है पारछे दे विच पानी पाउण दी वो बड़ी सूदिंग होंगी है, और वो जो आवाज़ है वो कन्ना नू गूंजती नहीं उन्हां दे विच पर वो कन्ना नू बड़ा अच्छा लगता है वो आवाज़ सुन के। अजकल तो जो ट्यूबवैल दे जो हैं चलन की आवाज़ या कुछ वो तो कुछ भी नहीं आता। और एक मेरी होर सुनहरी याद है जो कि हाले 1964-65 के साढ़े पिंड दे विच दो ट्यूबवैल होंदे सन उन्होंने टाइम दे विच। एक तो जो साढ़े मशीन वाले होंदे सन उन्होंने चक्की लाई होंदी सी और उन्होंने भी अपने खूह ते ट्यूबवैल लगाया होंदा सीगा। और एक होर किसी ने हेलो जी कॉल ले रहे हैं, वेलकम है तुहाडा, तुसी कौन बोल रहे हो और कित्थों बोल रहे हो? हेलो पवरा साहब जी, हरविंदर बैंस बोलदा जी। हेलो हरविंदर बैंस जी, सुनाओ की हाल चाल, ठीक हो? हेलो बस सारे नु बहुत बहुत जय गुरुदेव, सत श्री अकाल, नमस्ते जिद्दां भी कोई सुन रहा है। हां तुहानू भी नमस्ते जय गुरुदेव, सत श्री अकाल जी। मेरी चोरी फड़ ले पवरा जी, तुसी कहंदे सारे गार्डन च बैठे, रियली मैं भी उत्थे बैठा दूरों टीवी देख रहा सीगा। अच्छा जी, हुण अंदर आ गया, मैं क्या पवरा साहब नाल जरूर गल करनी है। हाँ जी थैंक यू ਤੁਹਾਡਾ। हाँ चलो साथ की सुनाओगे? अच्छा शौक है अपने प्लांट लाए सब्जियां दे भी, दूजे भी सारे चेरी टमाटर पंगड़ा साहब बहुत सोहने पक्के हुए इस वेले, एक एक मतलब ब्रांच जो ते 10-10 लगे हो। अच्छा अच्छा, ब्यूटीफुल है ना, ते टमाटर स्पिनच पालक सब कुछ उन्ना ने ग्रो कर दे अपन। ते बाकी एहो अपनी यार ए चीजें अपने बैक पंजाब भी लै जांदी है ना, देखो अपनी रूट तो उत्थे चल जांदी है ना, बाकी वेदर तो इस कंट्री का किस्मत कदी कदी जिदा दा अज लगा चलता, पर अपन पूरा एदा फायदा उठाना चाहिए, मैं तो यह कहूंगा। हाँ जी बिल्कुल जी, हाँ जी। बाकी इंडिया तो अजकल कहते बरसात का मौसम, पर उत्थे जो पुछो कहते इतने तो कोई मीह पैंदा ही नहीं, उदा ही कोई पिछे जो फोन किया साडा पिंड जलंधर के नेड़े ही है, तो वेदर कहते जलंधर बहुत मीह पै गया, तो इतने पिंड पिया ही नहीं। जलंधर मीह चाहिए नहीं, उत्थे तो गई है पिंड चाहिए जिते खेतिया मीह खेतों ਇੱਦਾਂ ਕਰਕੇ ਗੱਲਾਂ ਬਾਤ ਫਿਰ ਗੱਲਾਂ ਕਰਦੇ ਕਰਦੇ ਮੈਨੂੰ ਚੇਤਾ ਆ ਗਿਆ ਭੌਰਾ ਸਾਹਿਬ, ਤੁਹਾਨੂੰ ਚੇਤਾ ਕੱਚੇ ਰਾਹ ਹੁੰਦੇ ਸੀਗੇ, ਹਾਂਜੀ ਹਾਂ, ਤੇ ਉਹ ਪਾਣੀ ਨਾਲ ਭਰ ਜਾਂਦੇ ਹੁੰਦੇ ਸੀ ਜਦੋਂ ਬਰਸਾਤਾਂ ਲੱਗਣੀਆਂ ਦੂਏ ਤੇ ਜਾਣਾ, ਤੇ ਜੋ ਫਿਰ ਪੁਸ਼ਪਾਗ ਦੇ ਹੋਣਾ ਭੌਰਾ ਸਾਹਿਬ ਪਤਾ ਹੋਣਾ ਵੀ ਇੱਥੇ ਡੂੰਘਾ ਪਾਣੀ ਆਉਣਾ, ਦੂਸਰੋ
ਦੂਜੋ ਦੂਰ ਤੋਂ ਨਾ ਸਾਈਕਲ ਕਾਫੀ ਤੇਜ਼ ਕਰ ਲੈਣਾ ਹਾਂਜੀ ਅੱਗੇ ਤਾਂ ਪੈਰ ਨਾਲ ਲੱਤਾਂ ਚੱਕ ਕੇ ਹੈਂਡਲ ਤੇ ਰੱਖ ਕੇ ਤਾਂ ਬੈਠੀ ਲੱਗ ਹਾਂਜੀ ਹਾਂਜੀ ਸ਼ਾਇਦ ਤੁਹਾਨੂੰ ਵੀ ਚੀਜ਼ ਚੇਤੇ ਹੋਊਗੀ ਏਦਾਂ ਦੀ ਜਿੱਦਾਂ ਜਿੱਦਾਂ ਮੁਲਕ ਉੱਦਾਂ ਉੱਦਾਂ ਦੇ ਯਾਦਾਂ ਆਪਣੀਆਂ ਵਧੀਆਂ ਹਨ ਹਾਂਜੀ ਹਾਂਜੀ ਇੱਥੇ ਇਸ ਮੁਲਕ ਦੀਆਂ ਹੋਰ ਯਾਦਾਂ ਇੱਥੇ ਸਨੋਹ ਦੀਆਂ ਯਾਦਾਂ ਹੈ ਹੁਣ ਤਾਂ ਸਨੋਹ ਪੈਂਦੇ ਹੀ ਨਹੀਂ ਜਦੋਂ ਆਪਾਂ ਚੇਤਾ ਤੁਹਾਨੂੰ ਵੀ ਹੋਰ ਗੱਲਾਂ ਕਰ ਲਈਆਂ ਮੇਰਾ ਖਿਆਲ ਕਾਫੀ ਅਜਲੇ ਹੈਗੀਆਂ ਤੇ ਫਿਰ ਨੈਕਸਟ ਮੰਡੇ ਫਿਰ ਦੇਖੋ ਕੋਸ਼ਿਸ਼ ਕਰਾਂਗੇ ਕੁਛ ਨਾ ਕੁਛ ਯਾਦ ਤਾਜ਼ੀ ਕਰਕੇ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ ਭੰਗੜਾ ਓਕੇ ਜੀ ਥੈਂਕ ਯੂ ਤੁਹਾਡਾ ਬਹੁਤ ਬਹੁਤ ਵੀਰ ਜੀ ਬੜਾ ਅੱਛਾ ਲੱਗਾ ਇਹ ਸਾਡੇ ਰਵਿੰਦਰ ਬੈਂਸ ਸੀ ਜੋ ਕਿ ਸਾਡੇ ਹਰ ਇੱਕ ਪ੍ਰੋਗਰਾਮ ਦੇ ਵਿੱਚ ਕੁਛ ਨਾ ਕੁਛ ਲੈ ਕੇ ਆਉਂਦੇ ਹਨ ਔਰ ਇਹਨਾਂ ਨੇ ਜੋ ਕਾਲ ਦੱਸੀ ਕਿ ਜਦੋਂ ਮੀਂਹ ਪਿਆ ਹੁੰਦਾ ਸੀਗਾ ਥੋੜ੍ਹੇ ਬਹੁਤ ਜੋ ਕੱਚੀਆਂ ਸੜਕਾਂ ਦੇ ਵਿੱਚ ਕਿਤੇ ਕਿਤੇ ਪਾਣੀ ਜ਼ਿਆਦਾ ਹੁੰਦਾ ਸੀਗਾ ਅਤੇ ਦੂਰੋਂ ਹੀ ਸਾਈਕਲ ਥੋੜ੍ਹਾ ਜਿਹਾ ਤੇਜ਼ ਕਰਕੇ ਅਤੇ ਪੈਡਲ ਮਾਰਨ ਦੀ ਬਜਾਏ ਉਹ ਲੱਤਾਂ ਆਪਣੀਆਂ ਤਾਂ ਨੂੰ ਚੱਕ ਲੈਣੀਆਂ ਤਾਂ ਕਿ ਜੁੱਤੀ ਜੁੱਤੀ ਭਿੱਜੇ ਨਾ ਔਰ ਮੈਨੂੰ ਆਪਣੀ ਵੀ ਗੱਲ ਯਾਦ ਆ ਗਈ ਕਿ ਅਸੀਂ ਵੀ ਇੱਦਾਂ ਹੀ ਕਰਦੇ ਹੁੰਦੇ ਸੀਗੇ ਔਰ ਹੋਰ ਇੱਕ ਜਦੋਂ ਇਹਨਾਂ ਮੀਆਂ ਬੋਹਾਂ ਦੇ ਵਿੱਚ ਜਾਂ ਉੱਦਾਂ ਜਦੋਂ ਅੱਜ ਦਾ ਹੈਲੋ ਜੀ ਵੈਲਕਮ ਹੈ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਹਾਂਜੀ ਸਤਿਕਾਰਯੋਗ ਵੀਰ ਜੀ ਸਿਮਰਜੀਤ ਕੌਰ ਚਾਲ ਫੇਰ ਆ ਗਈ ਆ ਹਾਂਜੀ ਵੈਲਕਮ ਹੈ ਤੁਹਾਡਾ ਫੇਰ ਇੱਕ ਵਾਰੀ ਹਾਂਜੀ ਤੇ ਮੇਰੇ ਭਰਾ ਆਏ ਆ ਬਹੁਤ ਅੱਛੇ ਸੋਹਣੀਆਂ ਗੱਲਾਂ ਕਰਕੇ ਗਏ ਆ ਬੀਤੇ ਪਲਾਂ ਦੀਆਂ ਕਿੱਦਾਂ ਦੇ ਦਿਨ ਦੇਖੇ ਸੀਗੇ ਗੁਜ਼ਾਰੇ ਆ ਹਾਂਜੀ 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 ਬਹੁਤ ਸੋਹਣੇ ਅੱਛੇ ਵਿਚਾਰ ਸੀਗੇ ਭਾਜੀ ਦੇ ਹਾਂਜੀ ਬਿਲਕੁਲ ਜੀ ਹਾਂਜੀ ਮੈਂ ਵੀ ਇਹ ਕਵਿਤਾ ਲੈ ਕੇ ਆਈ ਆ ਠੀਕ ਆ ਜੀ ਸੁਣਾਓ ਜੀ ਇਹ ਵੀ ਇੱਕ ਇਨਸਾਨ ਦੀ ਆ ਦਿਆਨਤ ਦਾਰਾਂ ਦੀ ਰਹਿਮਤ ਦਾ ਪਾਤਰ ਵਾਹ ਕੀ ਬਾਤ ਹਾਂਜੀ ਕਿਸੇ ਬੇਬਸ ਬੇਨਾਮ ਕੁੱਖ ਦਾ ਟੁਕੜਾ ਕਿਸੇ ਬੇਬਸ ਬੇਨਾਮ ਕੁੱਖ ਦਾ ਟੁਕੜਾ ਕੋਈ ਉਪਹਾਜ ਕੀਤੀ ਇੱਜ਼ਤ ਦਾ ਨਾ ਚਾਹਿਆ ਸਿੱਟਾ ਅਚਾਰਾਂ ਵਿਚਾਰਾਂ ਦਾ ਹੋਕਾ ਹਰ ਪਾਸੇ ਉਹ ਬੱਚਾ ਵੀ ਸੁਣ ਕੇ ਅੱਜ ਉੱਠ ਖਲੋਇਆ ਉਹ ਬੱਚਾ ਵੀ ਸੁਣ ਕੇ ਅੱਜ ਉੱਠ ਖਲੋਇਆ ਆਖੇ ਐ ਦਾਨਿਸ਼ ਮੰਦੋ ਮੇਰੀ ਝੋਲੀ ਮਮਤਾ ਤੋਂ ਖਾਲੀ ਮੇਰੀ ਝੋਲੀ ਮਮਤਾ ਤੋਂ ਖਾਲੀ ਹਾਂਜੀ ਮਾਤਾ ਪਿਤਾ ਮੈਂ ਕਹਿਣਾ ਚਾਹਵਾਂ ਹਾਂਜੀ ਮਾਤਾ ਪਿਤਾ ਮੈਂ ਕਹਿਣਾ ਚਾਹਵਾਂ ਹਾਂਜੀ ਪਿਤਾ ਲਫ਼ਜ਼ ਮੈਂ ਲਿਖਣਾ ਚਾਹਵਾਂ ਜੀ ਜੀ ਪਿਤਾ ਲਫ਼ਜ਼ ਮੈਂ ਲਿਖਣਾ ਚਾਹਵਾਂ ਖੁੱਲੀਆਂ ਹਵਾਵਾਂ ਵਿੱਚ ਖੁੱਲੀਆਂ ਹਵਾਵਾਂ ਵਿੱਚ ਉੱਡਣਾ ਮੈਂ ਚਾਹਵਾਂ ਉੱਡਣਾ ਮੈਂ ਚਾਹਵਾਂ ਹਾਂਜੀ ਜੋ ਜੀ ਆਵੇ ਖਾਵਾਂ ਜੋ ਜੀ ਆਵੇ ਖਾਵਾਂ ਬਸ ਮੌਜ ਉਡਾਵਾਂ ਮੌਜ ਉਡਾਵਾਂ ਵਾਹ ਕੀ ਬਾਤ ਹੈ ਹਾਂਜੀ ਕਿਉਂ ਮੇਰੀ ਚਾਹਤ ਯਤੀਮ ਖਾਨੇ ਦੀ ਕੈਦਣ ਕਿਉਂ ਮੇਰੀ ਚਾਹਤ ਯਤੀਮ ਖਾਨੇ ਦੀ ਕੈਦਣ ਜੀ ਜੀ ਜੇ ਬਾਪ ਮਿਲ ਜਾਵੇ ਮੈਂ ਵੀ ਬੇਟਾ ਕਹਾਵਾਂ ਜੇ ਬਾਪ ਮਿਲ ਜਾਵੇ ਮੈਂ ਵੀ ਬੇਟਾ ਕਹਾਵਾਂ ਹਾਂਜੀ ਕਾਲੀਆਂ ਰਾਤਾਂ ਚੋਂ ਚਾਨਣ ਮੈਂ ਲੱਭਾਂ ਜੀ ਜੀ ਕਾਲੀਆਂ ਰਾਤਾਂ ਚੋਂ ਚਾਨਣ ਮੈਂ ਲੱਭਾਂ ਹਾਂਜੀ ਚੜ੍ਹਦੇ ਸੂਰਜ ਦਾ ਹਨੇਰਾ ਆਪਣੇ ਅੰਦਰ ਹੀ ਹੰਡਾਵਾਂ ਅੰਦਰੇ ਹੰਡਾਵਾਂ ਹਾਂਜੀ ਜੀ ਚੜ੍ਹਦੇ ਸੂਰਜ ਦਾ ਹਨੇਰਾ ਮੈਂ ਆਪਣੇ ਅੰਦਰ ਹੰਡਾਵਾਂ ਜੀ ਜੀ ਮੈਂ ਇਨਸਾਨ ਦਾ ਬੱਚਾ ਕਿਉਂ ਇਨਸਾਨ ਮੈਨੂੰ ਰੋਲੇ ਜੀ ਜੀ ਕਿਉਂ ਇਨਸਾਨ ਮੈਨੂੰ ਰੋਲੇ ਉਪਰੋ ਪੋਚਾ ਹਰ ਕੋਈ ਫੇਰੇ ਜੀ ਜੀ ਉਪਰੋ ਉਪਰੋ ਪੋਚਾ ਹਰ ਕੋਈ ਫੇਰੇ ਬਿਲਕੁਲ ਛੁਪਿਆ ਕੋਈ ਕੂੜ ਨਾ ਭੋਲੇ ਨਾ ਛੁਪਿਆ ਕੋਈ ਕੂੜ ਨਾ ਭੋਲੇ ਬਚਪਨ ਡੁੱਬ ਜਾਏ ਦੁਨੀਆਂ ਡੁੱਬ ਜਾਏ ਦੁਨੀਆਂ ਡੁੱਬ ਜਾਏ ਬਚਪਨ ਡੁੱਬ ਜਾਏ ਦੁਨੀਆਂ ਡੁੱਬ ਜਾਏ ਡੁੱਬਦੀ ਹੋਈ ਕੌਮ ਬਚਾ ਲਓ
ਡੁੱਬਦੀ ਹੋਈ ਕੌਮ ਬਚਾ ਲੋ, ਗੱਲੀ ਬਾਤੀ ਢਿੱਡ ਨਹੀਂ ਭਰਦੇ। ਸਹੀ ਗੱਲ ਹੈ, ਗੱਲੀ ਬਾਤੀ ਢਿੱਡ ਨਹੀਂ ਭਰਦੇ। ਅਨਾਥ ਬੱਚੇ ਨੂੰ ਵੀ ਗਲੇ ਨਾਲ ਲਗਾ ਲਓ, ਲਗਾ ਲਓ, ਬਿਲਕੁਲ ਜੀ ਬਿਲਕੁਲ। ਅਨਾਥ ਬੱਚੇ ਨੂੰ ਵੀ ਗਲੇ ਨਾਲ ਲਗਾ ਲਓ, ਬਿਲਕੁਲ ਵੀਰ ਜੀ। ਇਹ ਕਵਿਤਾ ਸੀਗੀ, ਸਿਮਰਜੀਤ ਚਾਹਲ ਜੀ ਜਿਨ੍ਹਾਂ ਨੇ ਕਿ ਆਪਣੇ ਸਾਡੇ ਹਰਵਿੰਦਰ ਬੈਂਸ ਜੀ ਹੋਣਾ ਦੀਆਂ ਗੱਲਾਂ ਸੁਣ ਕੇ ਇਹਨਾਂ ਨੂੰ ਵੀ ਇੱਕ ਕਵਿਤਾ ਚੇਤੇ ਆ ਗਈ ਜੋ ਸੁਣਾਈ। ਔਰ ਇਹ ਕਵਿਤਾ ਬੜੀ ਦਰਦਨਾਕ ਸੀਗੀ, ਔਰ ਉਸ ਬੱਚੇ ਨੂੰ ਜਾਂ ਜਿਸ ਬਾਰੇ ਲਿਖੀ ਗਈ ਹੋਵੇ ਜਾਂ ਜੋ ਇੱਦਾਂ ਦੇ ਇਸ ਸਿਚੁਏਸ਼ਨ 'ਚ ਹੁੰਦੇ ਹਨ ਉਹਨਾਂ ਦੇ ਦਿਲਾਂ 'ਤੇ ਕੀ ਬੀਤਦੀਆਂ ਹਨ ਉਹ ਰੱਬ ਹੀ ਜਾਣਦਾ ਹੈ ਜਾਂ ਫਿਰ ਉਹ ਬੱਚੇ ਜਾਣਦੇ ਹਨ। ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ ਕਿ ਮੈਂ ਵੀ ਚਾਹੁੰਦਾ ਕਿ ਮੇਰਾ ਕੋਈ ਬਾਪ ਹੋਵੇ, ਮੈਂ ਉਹਨੂੰ ਬਾਪ ਉਹਨੂੰ ਕਵਾਂ। ਹਾਂਜੀ, ਅਤੇ ਹੈਲੋ, ਕੌਣ ਬੋਲ ਰਿਹਾ ਔਰ ਕਿੱਥੋਂ ਬੋਲ ਰਿਹਾ? ਵੈਲਕਮ ਹੈ ਤੁਹਾਡਾ ਜੀ। ਹੈਲੋ ਪਵਰਾ ਜੀ, ਮੈਂ ਤਰਸੇਮ ਬੈਡਫੋਰਡ ਤੋਂ ਬੋਲ ਰਿਹਾ। ਹਾਂਜੀ ਤਰਸੇਮ ਬੰਗੜ ਜੀ, ਸੁਣਾਓ ਕੀ ਹਾਲ ਚਾਲ ਆ? ਬਹੁਤ ਸੋਹਣਾ ਜੀ, ਮੌਸਮ ਅੱਜ ਬਹੁਤ ਚੰਗਾ ਸੀ। ਜਿੱਦਾਂ ਪਹਿਲੇ ਕਾਲਰ ਨੇ ਕਿਹਾ ਕਿ ਬਾਹਰ ਬੈਠੇ ਸੀਗੇ ਧੁੱਪ ਦੇ ਵਿੱਚ, ਬੜਾ ਹੀ ਅੱਛਾ ਲੱਗਦਾ ਸੀ। ਮੈਨੂੰ ਵੀ ਯਾਦ ਆਇਆ ਕਿ ਅੱਜ ਤੇ ਦਲੇਰ ਜੀ ਉਹਨਾਂ ਦਾ ਪ੍ਰੋਗਰਾਮ ਹੈ, ਮੈਂ ਨੱਠਾ ਹੀ ਆਇਆ ਤਾਂ। ਕੀ ਬਾਤ ਹੈ, ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ। ਹਾਂਜੀ ਦਲੇਰ ਜੀ, ਤੁਹਾਨੂੰ ਪਤਾ ਕਿ ਯੁਗੰਡਾ ਦੇ ਜਨਰਲ ਅਮੀਨ ਨੇ ਸਭ ਏਸ਼ੀਅਨ ਨੂੰ ਯੁਗੰਡਾ ਤੋਂ ਕੱਢ ਦਿੱਤਾ ਸੀ। ਠੀਕ ਆ, ਹਾਂਜੀ ਹਾਂਜੀ। ਇੰਗਲੈਂਡ ਵਾਲਿਆਂ ਨੇ ਉਹਨਾਂ ਨੂੰ ਪਨਾਹ ਦਿੱਤੀ। ਠੀਕ ਆ ਜੀ। ਇੱਥੇ ਲੈਸਟਰ ਦੇ ਲਾਗੇ ਇੱਕ ਵੱਡਾ ਕੈਂਪ ਲੱਗਾ ਸੀ ਤੇ ਮੈਨੂੰ ਯਾਦ ਹੈ, ਤੇ ਦੇਖ ਲਓ ਫਵਰਾ ਜੀ, ਉਸ ਮੁਲਕ ਨੇ ਅੱਜ ਵੀ ਅਫਗਾਨਿਸਤਾਨ ਨੂੰ ਪਨਾਹ ਦਿੱਤੀ ਹੈ। ਅੱਜ ਜੋ ਯੁਗੰਡਾ ਤੋਂ ਆਏ ਸਨ, ਅੱਜ ਮਿਲਟਨ ਰੋਡ ਤੇ ਸਭ ਉਹ ਦੁਕਾਨਾਂ ਪਾ ਕੇ ਬੈਠੇ ਹਨ। ਬੜੀ ਹੀ ਤਰੱਕੀ ਕੀਤੀ ਉਹਨਾਂ ਨੇ। ਹਾਂਜੀ ਹਾਂਜੀ, ਸ਼ਾਬਾਸ਼ ਇਸ ਗਵਰਨਮੈਂਟ ਦੇ ਜਿਨ੍ਹਾਂ ਨੇ ਕਿ ਉਹਨਾਂ ਨੂੰ ਪਨਾਹ ਦਿੱਤੀ। ਹਾਂਜੀ ਹਾਂਜੀ। ਭਵਰਾ ਜੀ, ਆਪ ਦਾ ਕੀ ਵਿਚਾਰ ਹੈ ਜਿਹੜੇ ਏਦਾਂ ਅਫਗਾਨਿਸਤਾਨ ਤੋਂ ਆ ਰਹੇ ਨੇ? ਠੀਕ ਹੈ। ਹਾਂਜੀ ਬਿਲਕੁਲ ਜੀ। ਹਾਂਜੀ ਮੇਰਾ ਤਰਸੇਮ ਬੰਗੜ ਜੀ, ਇਹ ਮੈਂ ਤੇ ਇਸ ਗਵਰਨਮੈਂਟ ਦੀ ਬਹੁਤ ਰਿਸਪੈਕਟ ਕਰਦਾ। ਚਲੋ ਜੋ ਯੁਗਾਂਡਾ 'ਚੋਂ ਆਏ ਸਨ ਉਹ ਬ੍ਰਿਟਿਸ਼ ਸਿਟੀਜ਼ਨ ਸਨ ਅਤੇ ਉਹਨਾਂ ਨੂੰ ਤਾਂ ਇਹਨਾਂ ਨੇ ਲੈਣਾ ਹੀ ਸੀਗਾ, ਪਰ ਹੋਰ ਵੀ ਜੋ ਕੋਈ ਕੋਈ ਟ੍ਰਬਲ ਸੀਗੇ ਜਾਂ ਕਿੱਦਾਂ ਸੀਗੇ ਉਹਨਾਂ ਸਾਰਿਆਂ ਨੂੰ ਲੈਂਦੇ ਹਨ ਔਰ ਉਹਨਾਂ ਨੂੰ ਇਨਫੈਕਟ ਪ੍ਰੈਫਰੈਂਸ਼ਲ ਟ੍ਰੀਟਮੈਂਟ ਮਿਲਦੀ ਹੈ ਕਿਸੇ ਵੇਲੇ ਅਗਰ ਬਿਮਾਰ ਠਮਾਰ ਵੀ ਹੋਣ। ਔਰ ਸੇਮ ਜੋ ਕਿ ਹੁਣ ਅਫਗਾਨਿਸਤਾਨ ਤੋਂ ਆਏ ਹਨ ਉਹਨਾਂ ਨੂੰ ਵੀ ਅਗਰ ਕਿਸੇ ਨੂੰ ਚਲੋ ਹਾਊਸਿੰਗ ਅਤੇ ਫੂਡ ਤਾਂ ਵੱਖਰੀ ਗੱਲ ਆ ਕਿ ਅਗਰ ਮੈਡੀਕਲ ਟ੍ਰੀਟਮੈਂਟ ਵੀ ਜੇ ਲੋੜ ਹੈ ਨਾ ਉਹ ਵੀ ਉਹਨਾਂ ਨੂੰ ਪ੍ਰੈਫਰੈਂਸ਼ਲ ਟ੍ਰੀਟਮੈਂਟ ਦਿੱਤੀ ਜਾਂਦੀ ਹੈ ਕਿਉਂਕਿ ਪਤਾ ਨਹੀਂ ਕਿ ਉਹਨਾਂ ਨੂੰ ਕੀ ਬਿਮਾਰੀ ਹੋਵੇ। ਕੋਈ ਮੈਂਟਲ ਸਟ੍ਰੈਸ ਵੀ ਹੁੰਦੀ ਹੈ, ਅਗਰ ਮੈਂਟਲ ਸਟ੍ਰੈਸ ਦਾ ਜੋ ਇਲਾਜ ਨਾ ਕੀਤਾ ਜਾਵੇ ਨਾ ਤਾਂ ਉਹ ਗਾਂਹ ਜਾ ਕੇ ਆਪਣੀ ਲਾਈਫ ਦੇ ਵਿੱਚ ਬਹੁਤ ਤੰਗੀ ਆਉਂਦੀ ਉਹਨਾਂ ਨੂੰ। ਮੇਰੇ ਆਪਣੇ ਕੋਈ ਖੁਦ ਦੇ ਵਿਚਾਰ ਇਹ ਹਨ, ਬਾਕੀ ਕੋਈ ਸਹਿਮਤ ਹੋਵੇ ਚਾਹੇ ਨਾ ਹੋਵੇ ਮੈਨੂੰ ਕੋਈ ਪਤਾ ਨਹੀਂਗਾ। ਔਰ ਇਸ ਮੁਲਕ ਦੇ ਬੜਾ ਅਫੀਨ ਜਾਂਦਾ ਹੈ ਕਿ ਮੁੜ ਤੋਂ ਜੂਜ਼ ਵੀ ਇਹਨਾਂ ਨੇ ਇੱਥੇ ਲੈ ਲਏ, ਹੋਰ ਵੀ ਕਈ ਦੁਖੀ ਇੱਥੇ ਇਨਸਾਨ ਆਏ ਜਿਨ੍ਹਾਂ ਨੂੰ ਇਹਨਾਂ ਨੇ ਪਨਾਹ ਦਿੱਤੀ ਤੇ ਇਹ ਅੱਛਾ ਮੁਲਕ ਹੈ। ਹਾਂਜੀ ਤਰਸੇਮ ਜੀ, ਯੂਕੇ ਦੇ ਗਵਰਨਮੈਂਟ ਜਿਹੜੀ ਹੈ ਨਾ, ਜੋ ਮਰਜ਼ੀ ਆਪਾਂ ਕਹਿ ਲਈਏ ਕਿਸੇ ਵੇਲੇ ਕਹਿ ਦੇ ਵੀ ਇਹ ਸਾਡੇ ਨਾਲ ਇੱਦਾਂ ਕਰਦੀ ਇੱਦਾਂ ਕਰਦੀ, ਪਰ ਇਹ ਬੜੀ ਟੋਲਰੈਂਟ ਹੈ। ਦੇਖੋ ਇਹਨਾਂ ਨੇ ਆਪਾਂ ਨੂੰ ਦੂਸਰੇ ਮੁਲਕ ਤੋਂ ਆ ਕੇ ਆਪਾਂ ਇਹਨਾਂ ਦੇ ਮੁਲਕ ਦੇ ਵਿੱਚ ਆਪਣੇ ਅੱਡੇ ਜਮਾਏ ਹੋਏ ਹਨ, ਆਪਣੇ ਘਰ ਬਾਰ ਬਣਾਏ ਹੋਏ ਹਨ, ਆਪਣੇ ਮਸਜਿਦ ਮਸੀਤ ਟੈਂਪਲਸ ਗੁਰਦੁਆਰੇ ਮੰਦਰ ਸਭ ਕੁਛ ਬਣਾਇਆ ਹੋਇਆ, ਔਰ ਇੱਥੋਂ ਤੱਕ ਕਿ ਇਹਨਾਂ ਨੇ ਉਹਨਾਂ ਕੰਮਾਂ ਵਾਸਤੇ ਗ੍ਰਾਂਟਸ ਵੀ ਦਿੱਤੀਆਂ ਹਨ। ਅਤੇ ਦੇਖੋ ਇੰਨੀ ਟੋਲਰੈਂਟ ਹੈ ਇਹ ਕਮਿਊਨਿਟੀ ਜਿਹੜੀ ਹੈ, ਅਤੇ ਮੇਰਾ ਇਹ ਮੇਰੇ ਪਰਸਨਲ ਖਿਆਲ ਹਨ ਅਗਰ ਹੋ ਸਕਦਾ। ਓਕੇ ਵੀਰ ਜੀ, ਥੈਂਕ ਯੂ ਜੀ, ਆਪਕਾ ਪ੍ਰੋਗਰਾਮ ਬਹੁਤ ਅੱਛਾ ਜਾ ਰਿਹਾ ਹੈ। ਓ ਥੈਂਕ ਯੂ ਜੀ, ਇਹ ਮੇਰੇ ਵੀਰ ਜੀ ਇਹ ਪ੍ਰੋਗਰਾਮ ਜੋ ਤੁਹਾਡੇ ਸਾਰਿਆਂ ਦੇ ਕਾਲਾਂ ਦੇ ਨਾਲ ਹੀ ਬਣਦਾ ਹੈ। ਥੈਂਕ ਯੂ ਅਗੇਨ। ਇਹ ਸੰਤ ਤਰਸੇਮ ਬੰਗੜ ਜੀ, ਜੋ ਉਹਨਾਂ ਨੇ ਕਿ ਕਾਫੀ ਟਾਈਮ ਅਫਰੀਕਾ ਦੇ ਵਿੱਚ ਮੁੰਬਾਸਾ ਦੇ ਵਿੱਚ ਗੁਜ਼ਾਰਿਆ, ਔਰ ਇਹ ਜੋ ਕਿਉਂਕਿ ਮੁੰਬਾਸਾ ਇੱਕ ਸੀ ਪੋਰਟ ਸੀਗੀ,
ਇੱਥੋਂ ਚਾਹੇ ਤਾਂ ਇੱਧਰ ਯੂਕੇ ਵੱਲ ਨੂੰ ਜਾਂ ਜਿੱਧਰ ਨੂੰ ਵੀ ਇੰਡੀਆ ਨੂੰ ਪਾਕਿਸਤਾਨ ਨੂੰ ਜੋ ਜੋ ਸਮੁੰਦਰੀ ਜਹਾਜ਼ ਜਾਂਦੇ ਹੁੰਦੇ ਸਨ ਉੱਥੋਂ ਦੀ ਹੋ ਕੇ ਜਾਂਦੇ ਹੁੰਦੇ ਸਨ ਕਿ ਇਹ ਜਿਹੜਾ ਵੀ ਕੋਈ ਅਫਰੀਕਾ ਵੱਲ ਨੂੰ ਜਾਂਦਾ ਸੀਗਾ ਚਾਹੇ ਇੰਡੀਆ ਤੋਂ ਹੋਵੇ ਚਾਹੇ ਕਿਤੇ ਵੀ ਇਹ ਫਸਟ ਕਾਲ ਹੁੰਦੀ ਸੀ ਇਸ ਪੋਰਟ 'ਤੇ ਉਤਰਨ ਦੀ ਅਤੇ ਫਿਰ ਬਾਕੀ ਦੂਸਰੀਆਂ ਜਗ੍ਹਾ 'ਤੇ ਜਾਂਦੇ ਸਨ ਅਤੇ ਮੇਨ ਬੰਦਰਗਾਹ ਜਿਹੜੀ ਸੀ ਇਹ ਸਾਰਿਆਂ ਨਾਲੋਂ ਵੱਡੀ ਸੀਗੀ ਔਰ ਇਹਨਾਂ ਨੇ ਵੀ ਉੱਥੇ ਇੱਕ ਜੋ ਗੁਰਦੁਆਰਾ ਸਾਹਿਬ ਹੈ ਉਹਨਾਂ ਦੇ ਲਾਗੇ ਰਹਿੰਦੇ ਹੁੰਦੇ ਸਨ ਪਰ ਉੱਥੇ ਜੋ ਯਾਤਰੂ ਆਉਂਦੇ ਹੁੰਦੇ ਸਨ ਉਹਨਾਂ ਦੀ ਵੀ ਕਾਫੀ ਸੇਵਾ ਕੀਤੀ ਔਰ ਇਹਨਾਂ ਨੂੰ ਕਈ ਵਾਰੀ ਜਦੋਂ ਕਾਲ ਕਰਦੇ ਹਨ ਤਾਂ ਕਈਆਂ ਨੂੰ ਚੇਤਾ ਵੀ ਹੈ ਇਹਨਾਂ ਬਾਰੇ ਅਤੇ ਉਹ ਬੜਾ ਅੱਛਾ ਲੱਗਦਾ ਉਹਨਾਂ ਨੂੰ ਵੀ ਇਹਨਾਂ ਦੀ ਗੱਲਬਾਤ ਸੁਣ ਕੇ ਔਰ ਬੜੀਆਂ ਅੱਛੀਆਂ ਅੱਛੀਆਂ ਗੱਲਾਂ ਲੈ ਕੇ ਆਉਂਦੇ ਹਨ ਜਿਸ ਤਰ੍ਹਾਂ ਕਿ ਅੱਜ ਇਹਨਾਂ ਨੇ ਕੁਐਸਚਨ ਕੀਤਾ ਕਿ ਜੋ ਆਪਣੇ ਇਹ ਗੌਰਮੈਂਟ ਹੈ ਇਹਨਾਂ ਸਾਰਿਆਂ ਨੂੰ ਪਨਾਹ ਦੇ ਰਹੀ ਹੈ ਕਿ ਅੱਛਾ ਕੰਮ ਹੈ ਜਾਂ ਬੁਰਾ ਕੰਮ ਹੈ ਜਿੱਥੇ ਤੱਕ ਮੈਂ ਕਹੂੰਗਾ ਕਿ ਕੋਈ ਦੁਖੀ ਹੈ ਉਹਨੂੰ ਆਸਰਾ ਦੇਣਾ ਸਹਾਰਾ ਦੇਣਾ ਬੜੀ ਅੱਛੀ ਗੱਲ ਹੈ ਕਿਸੇ ਵੇਲੇ ਆਪਾਂ ਨੂੰ ਇਹ ਚੰਗਾ ਨਹੀਂ ਲੱਗਦਾ ਕਿਉਂਕਿ ਅਸੀਂ ਇਸ ਮੁਲਕ ਦੇ ਵਿੱਚ ਰਹਿੰਦੇ ਹੋਏ ਕਿਸੇ ਵੇਲੇ ਸਾਨੂੰ ਉਹ ਟ੍ਰੀਟਮੈਂਟ ਨਹੀਂ ਮਿਲਦੀ ਜਿਹੜੀ ਕਿ ਜਿਹੜੇ ਬਾਹਰੋਂ ਮੁਲਕ 'ਚੋਂ ਆਉਂਦੇ ਹਨ ਉਹਨਾਂ ਨੂੰ ਮਿਲਦੀ ਹੈ ਔਰ ਉਹਦਾ ਮੇਨ ਰੀਜ਼ਨ ਇਹ ਹੁੰਦਾ ਕਿ ਕੋਈ ਉਹਨਾਂ 'ਤੇ ਸਾਈਕੋਲੋਜੀਕਲ ਇਫੈਕਟ ਜਾਂ ਇਹੋ ਜਿਹੀ ਚੀਜ਼ ਨਾ ਹੋਵੇ ਇਸ ਵਾਸਤੇ ਕੋਈ ਪਤਾ ਨਹੀਂ ਕਿ ਕਿਸੇ ਨੂੰ ਕਿਸ ਬਿਮਾਰੀ ਦੇ ਨਾਲ ਕਿਹੋ ਜਿਹਾ ਸਾਈਡ ਇਫੈਕਟਸ ਹੋਣੇ ਹਨ ਤਾਂ ਉਹ ਪਹਿਲਾਂ ਦੇਖਿਆ ਜਾਂਦਾ ਹੈ ਅਤੇ ਚਲੋ ਹਾਂਜੀ ਮੈਂ ਕੋਈ ਡਾਕਟਰ ਨਹੀਂ ਹਾਂ ਮੈਂ ਜਨਰਲੀ ਮੇਰੀ ਓਬਜ਼ਰਵੇਸ਼ਨ ਹੈ ਔਰ ਮੇਰਾ ਖਿਆਲ ਵੀ ਹੈ ਔਰ ਕਈਆਂ ਨਾਲ ਗੱਲਬਾਤ ਕਰਿਆਂ ਉਹ ਕਹਿੰਦੇ ਹਨ ਕਿ ਬਿਲਕੁਲ ਸਹੀ ਗੱਲ ਹੈ ਤਾਂ ਚਲੋ ਹਾਂਜੀ ਹੁਣ ਤਕਰੀਬਨ 10 ਕੁ ਮਿੰਟ ਰਹਿੰਦੇ ਹਨ ਆਪਣੇ ਇਸ ਪ੍ਰੋਗਰਾਮ ਦੇ ਔਰ ਅਗਰ ਤੁਸੀਂ ਵੀ ਇੱਕ ਦੋ ਕਾਲਸ ਹੋਰ ਲੈਣ ਦਾ ਟਾਈਮ ਹੈ ਅਗਰ ਆ ਕੇ ਆਪਣੀ ਕੋਈ ਸੁਨਹਿਰੀ ਯਾਦ ਤੁਸੀਂ ਸੁਣਾਉਣੀ ਚਾਹੋ ਸਾਡੇ ਨਾਲ ਸ਼ੇਅਰ ਕਰਨੀ ਚਾਹੋ ਜ਼ਰੂਰੀ ਨਹੀਂ ਕਿ ਇਹ ਤੁਹਾਡੇ ਪਿਛਲੇ ਮੁਲਕਾਂ ਦੀ ਹੋਵੇ ਸੁਨਹਿਰੀ ਯਾਦ ਤਾਂ ਕੱਲ੍ਹ ਪਰਸੋਂ ਦੀ ਵੀ ਹੋ ਸਕਦੀ ਹੈ ਪਿਛਲੇ ਸਾਲ ਦੀ ਵੀ ਹੋ ਸਕਦੀ ਹੈ ਜ਼ਰੂਰੀ ਨਹੀਂ ਕਿ 50 ਸਾਲ ਪੁਰਾਣੀ ਹੋਵੇ ਤਾਂ ਆਓ ਔਰ ਸਾਡੇ ਨਾਲ ਸਾਂਝੀ ਕਰੋ ਹਾਂ ਅਗਰ ਕੋਈ ਖੁਸ਼ੀ ਦਾ ਹੋਰ ਵੀ ਕੋਈ ਪਿਛਲੇ ਇੱਕ ਦੋ ਹਫ਼ਤਿਆਂ ਦੇ ਵਿੱਚ ਕਿਸੇ ਟਾਈਮ ਦੇ ਵਿੱਚ ਕੋਈ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਖੁਸ਼ੀ ਦਾ ਕੰਮ ਹੋਇਆ ਉਹ ਵੀ ਤੁਸੀਂ ਆ ਕੇ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਆਪਣੀ ਖੁਸ਼ੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਅਤੇ ਸਾਡਾ ਟੈਲੀਫੋਨ ਨੰਬਰ ਹੈ ਲਾਈਵ ਕਾਲ ਵਾਸਤੇ 03000770226 ਇਸ ਨੂੰ ਮਿਲਾਓ ਔਰ ਸਾਡੇ ਨਾਲ ਗੱਲਬਾਤ ਕਰੋ ਤਾਂ ਬੜਾ ਅੱਛਾ ਲੱਗਾ ਜਿਸ ਤਰ੍ਹਾਂ ਕਿ ਤਰਸੇਮ ਬੰਗੜ ਜੀ ਹੁਣਾਂ ਨੇ ਦੱਸਿਆ ਕਿ ਉਹਨਾਂ ਨੂੰ ਚੇਤਾ ਆ ਗਿਆ ਕਿ ਅੱਜ ਸਾਡਾ ਸੁਨਹਿਰੀ ਯਾਦਾਂ ਦਾ ਪ੍ਰੋਗਰਾਮ ਵੀ ਆ ਰਿਹਾ ਹੈ ਅਤੇ ਉਹਨਾਂ ਨੂੰ ਵੀ ਧੁੱਪੇ ਧੁੱਪ ਸੇਕ ਰਹੇ ਸਨ ਅਤੇ ਅੰਦਰ ਆ ਕੇ ਉਹਨਾਂ ਨੇ ਛੇਤੀ ਛੇਤੀ ਆਪਣਾ ਕਾਲ ਕੀਤੀ ਔਰ ਸਾਡੇ ਨਾਲ ਗੱਲਬਾਤ ਕੀਤੀ ਬੜਾ ਅੱਛਾ ਲੱਗਾ ਔਰ ਇਸੇ ਤਰ੍ਹਾਂ ਹੀ ਸਾਡੇ ਵੀਰ ਅਰਵਿੰਦਰ ਬੈਂਸ ਜੀ ਹੁਣਾਂ ਨੇ ਔਰ ਬੀਬੀ ਸਿਮਰਜੀਤ ਕੌਰ ਸਿਮਰਜੀਤ ਚਾਹਲ ਜੀ ਹੁਣਾਂ ਨੇ ਦੋ ਵਾਰੀ ਆ ਕੇ ਸਾਡੇ ਇਸ ਹਿੱਸੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਇਆ ਹੈਲੋ ਜੀ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ ਜੀ ਹੈਲੋ ਹੈਲੋ ਜੀ ਹਾਂਜੀ ਵੈਲਕਮ ਹੈ ਤੁਹਾਡਾ ਹਾਂਜੀ ਪਮਰਾ ਸਾਹਿਬ ਹਾਂਜੀ ਬਿਲਕੁਲ ਜੀ ਮੈਂ ਦਲੇਲ ਪਮਰਾ ਹਾਂਜੀ ਮੈਂ ਜਸਵਿੰਦਰ ਬੋਲ ਰਿਹਾ ਵੁਲਵਰਹੈਂਪਟਨ ਤੋਂ ਬੋਲ ਰਿਹਾ ਜੀ ਹਾਂਜੀ ਜਸਵਿੰਦਰ ਜੀ ਵੈਲਕਮ ਹੈ ਤੁਹਾਡਾ ਹਾਂਜੀ ਚਲੋ ਜੰਬਰ ਸਾਹਿਬ ਹਾਂਜੀ ਸੁਣਾਓ ਜੀ ਸਾਰੇ ਸੁਣ ਰਹੇ ਆ ਤੁਹਾਨੂੰ ਮੈਂ ਕਿਹਾ ਜੰਬਰ ਸਾਹਿਬ ਓ ਜੰਬਰ ਸਾਹਿਬ ਹਵਾਰੀ ਆਖੋ ਹਾਂ ਵਧੀਆ ਜੀ ਮਸੂਰੀ ਸਾਹਿਬ ਮਸੂਰੀ ਸਾਹਿਬ ਹਾਂਜੀ ਵੈਰੀ ਗੁੱਡ ਹਾਂਜੀ ਹਾਂਜੀ ਭੰਗਾ ਸਾਹਿਬ ਤੁਸੀਂ ਪ੍ਰੋਗਰਾਮ ਕਰ ਰਹੇ ਹੋ ਕਾਫੀ ਪਹਿਲੀਆਂ ਪੁਰਾਣੀਆਂ ਯਾਦਾਂ ਆ ਰਹੀਆਂ ਨੇ ਹਾਂਜੀ ਤੇ ਅਸੀਂ ਵੀ ਮੈਂ 1966 'ਚ ਆਇਆ ਸੀ ਇੱਥੇ ਅੱਛਾ ਜੀ ਹਾਂਜੀ ਪਹਿਲੇ ਬਰਮਿੰਘਮ ਆਏ ਸੀਗੇ ਹਾਂਜੀ ਉੱਥੇ ਦੋ ਤਿੰਨ ਮਹੀਨੇ ਰਹਿ ਕੇ ਅੱਛਾ ਫਿਰ ਮੇਰੇ ਫਾਦਰ ਹੋਰਾਂ ਨੂੰ ਇੱਥੇ ਜੋਬ ਮਿਲੀ ਸੀਗੀ ਵੁਲਵਰਹੈਂਪਟਨ 'ਚ ਅੱਛਾ ਜੀ ਫਿਰ ਅਸੀਂ ਇੱਧਰ ਆ ਗਏ ਹਾਂਜੀ ਅਤੇ ਫਿਰ ਬਾਅਦ ਵਿੱਚ ਮੈਂ ਬਸ ਅਪ੍ਰੈਂਟਿਸਸ਼ਿਪ ਕੀਤੀ ਅਤੇ ਹੋਰ ਯੂਨੋ ਕੰਮ 'ਤੇ ਕਰਨ ਲੱਗ ਪਏ ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ ਸੀ ਇਲੈਕਟ੍ਰਿਕ ਰੀਵਾਈਂਡ 'ਚ ਅੱਛਾ ਜੀ ਮੋਟਰਸ ਹਾਂਜੀ ਅਤੇ ਗੱਲ ਕਰਨੀ ਸੀ ਉੱਥੇ ਅਫਰੀਕਾ ਬਾਰੇ ਅਸੀਂ ਵੀ ਗੈਂਡਾ 'ਚ ਵੀ ਆਏ ਕੰਪਾਲੇ 'ਚੋਂ ਕੰਪਾਲੇ ਤੋਂ ਅੱਛਾ ਜੀ ਹਾਂਜੀ ਅਤੇ ਉੱਥੇ ਮੈਂ ਤਾਂ ਹਾਲੇ ਸਟੂਡੈਂਟ ਸੀ ਮੈਂ 2 ਸਾਲ ਉਸ ਤੋਂ ਪਹਿਲੇ ਨੈਰੋਬੀ 'ਚ ਪੜ੍ਹਿਆ ਸੀਗਾ ਅੱਛਾ ਜੀ ਤੁਸੀਂ ਕਿਹੜੀ ਜਗ੍ਹਾ ਤੋਂ ਆਏ
ਮੈਂ ਜੇ ਮੇਰਾ ਸਾਡਾ ਲਾਸਟ ਕੇਨੀਆ ਕਟਾਲੀ ਦੇ ਵਿੱਚ ਸੀਗਾ, ਉਸ ਸਕੂਲ 'ਚ ਮੈਂ ਪੜ੍ਹਿਆ ਸੀ ਕਟਾਲੀ ਦੇ ਵਿੱਚ। ਅੱਛਾ ਜੀ, ਅਤੇ ਤੁਸੀਂ ਇੱਧਰ ਨੈਰੋਬੀ ਵੱਲ ਨਹੀਂ ਆਏ? ਹਾਂ, ਨੈਰੋਬੀ ਵੱਲ ਇੱਦਾਂ ਸੀਗੇ ਕਿ ਮੇਰੇ ਪਿਤਾ ਜੀ ਰੇਲਵੇਜ਼ ਦੇ ਵਿੱਚ ਕੰਮ ਕਰਦੇ ਸੀਗੇ, ਤਾਂ ਸਾਨੂੰ ਕਾਫ਼ੀ ਉੱਧਰ ਆਉਣ ਜਾਣ ਦੀ ਸਹੂਲਤ ਕਾਫ਼ੀ ਸੀਗੀ। ਸਾਡੇ ਰਿਸ਼ਤੇਦਾਰ ਵੀ ਨੈਰੋਬੀ ਸਨ, ਨਕੋਰੋ, ਐਲਡੋਰੇਟ ਸਾਰੇ ਸਨ, ਤਾਂ ਇੱਥੇ ਉਹ ਉਹਨਾਂ ਦੇ ਨਾਲ ਛੋਟੇ ਹੁੰਦੇ ਸੀ ਜ਼ਰੂਰ ਜਾਈ ਆਈਦਾ ਸੀਗਾ। ਹਾਂਜੀ, ਬੁਲਾਇਆ ਸੀ ਮੇਰੇ ਫਾਦਰ ਹੋਣਾ ਨੂੰ ਇੰਡੀਆ, ਤੇ ਉਹਨਾਂ ਨੇ ਵੀ ਇਹੀ ਸਰਵਿਸ ਕਰਦੇ ਸੀਗੇ, ਰੇਲਵੇ ਚੋਂ ਰਿਟਾਇਰ ਹੋਏ ਸੀਗੇ। ਅੱਛਾ ਜੀ, ਠੀਕ ਆ ਜੀ। ਤੇ ਫਿਰ ਬਾਅਦ ਵਿੱਚ ਉਹ ਇੰਡੀਆ ਚਲੇ ਗਏ, ਅੰਮ੍ਰਿਤਸਰ ਰਹਿੰਦੇ ਸੀਗੇ। ਹਾਂਜੀ ਹਾਂਜੀ ਹਾਂਜੀ। ਤੇ ਮੇਰੇ ਜਿਹੜੇ ਬ੍ਰਦਰ ਸੀ ਨਾ, ਹਾਂਜੀ, ਇੱਥੇ ਯੁਗਾਂਡੇ ਦੇ ਵਿੱਚ ਕੰਪਾਲੇ ਚ, ਹਾਂਜੀ, ਉਹ ਦੋਵੇਂ ਹਾਕੀ ਖੇਡਦੇ ਸੀਗੇ। ਅੱਛਾ ਜੀ। ਤੇ ਹਾਕੀ ਦੀ ਯੁਗਾਂਡਾ ਟੀਮ ਦੇ ਵਿੱਚ ਸੀਗੇ। ਹਾਂਜੀ ਹਾਂਜੀ। ਤੇ ਇਨਫੈਕਟ ਮੇਰਾ ਬ੍ਰਦਰ, ਇੱਕ ਬ੍ਰਦਰ, ਉਹ ਇੱਕ ਸਾਲ ਕੈਪਟਨ ਵੀ ਰਿਹਾ ਸੀਗਾ। ਅੱਛਾ ਜੀ, ਓ ਦੈਟਸ ਨਾਈਸ। ਹਾਂਜੀ। ਤੇ ਮੇਰਾ ਬ੍ਰਦਰ ਜਿਹੜਾ ਦੂਸਰਾ ਸੀਗਾ, ਇਹ ਇੰਟਰਨੈਸ਼ਨਲ ਗੋਲਕੀਪਰ ਸੀਗਾ। ਅੱਛਾ ਜੀ, ਠੀਕ ਹੈ ਜੀ। ਤੇ ਮੇਰੇ ਨਾਲ ਹੀ ਮੇਰੇ ਮਾਮਾ ਜੀ, ਉਹ ਵੀ ਹਾਕੀ ਖੇਡਦੇ ਸੀਗੇ, ਤਿੰਨੇ ਟੀਮ ਦੇ ਵਿੱਚ ਸੀਗੇ ਇੱਕ। ਅੱਛਾ ਜੀ, ਓ ਦੈਟਸ ਨਾਈਸ। ਹਾਂਜੀ ਹਾਂਜੀ। ਤੇ ਬਾਅਦ ਵਿੱਚ ਮੇਰੇ ਮਾਮਾ ਜੀ ਉੱਥੇ ਨਿਕੋਰੂ ਚਲੇ ਗਏ। ਅੱਛਾ ਜੀ। ਅਤੇ ਨਿਕੋਰੂ 'ਚ ਫਿਰ ਮੈਨੂੰ ਲੱਗਦਾ 1960-61 ਦੇ ਵਿੱਚ ਕਿ 62 'ਚ ਇਸ ਤਰ੍ਹਾਂ ਇੰਡੀਆ ਦੀ ਟੀਮ ਆਈ ਸੀਗੀ ਉੱਥੇ। ਅੱਛਾ ਜੀ। ਖੇਡਣ ਵਾਸਤੇ ਇੰਡੀਆ ਪਾਕਿਸਤਾਨ ਆਉਂਦੇ ਰਹਿੰਦੇ ਸੀਗੇ ਉਹ, ਅਤੇ ਇੰਡੀਆ ਦੀ ਟੀਮ, ਅਤੇ ਉਹਨਾਂ ਨੇ ਫਿਰ ਮੇਰੇ ਮਾਮਾ ਜੀ ਨੂੰ ਧਿਆਨ ਚੰਦ ਦਾ ਨਾਮ ਦਿੱਤਾ ਸੀ। ਓਹ, ਕੀ ਬਾਤ ਹੈ। ਹਾਂਜੀ ਹਾਂਜੀ। ਅਤੇ ਬੜੇ ਮਤਲਬ ਫੇਮਸ ਸੀਗੇ ਉਹ ਉੱਥੇ, ਆਪਣੇ ਅੱਛਾ ਜੀ, ਠੀਕ ਹੈ ਜੀ। ਹਾਂਜੀ, ਮੈਂ ਕਿਹਾ ਸ਼ਾਇਦ ਜੇ ਤੁਹਾਡੀ ਏਜ ਥੋੜ੍ਹੀ ਜ਼ਿਆਦਾ ਹੋਵੇ ਤਾਂ ਹੋ ਸਕਦਾ ਤੁਸੀਂ ਕਿ ਉੱਥੇ ਜੋ ਕੰਪਾਲਾ ਰੇਲਵੇ ਸਟੇਸ਼ਨ ਹੁੰਦਾ ਸੀਗਾ। ਹਾਂਜੀ, ਕੰਪਾਲਾ ਰੇਲਵੇ ਸਟੇਸ਼ਨ, ਉੱਥੇ ਸਾਰਾ ਪਤਾ ਹੈ ਯੁਗਾਂਡੇ ਦਾ। ਹਾਂਜੀ, ਉੱਥੇ ਤੁਹਾਨੂੰ ਕਿਸੇ ਦੀ ਯਾਦ ਹੈ ਕੋਈ, ਕੌਣ ਕੌਣ ਕੰਮ ਕਰਦਾ ਸੀ ਉੱਥੇ? ਦਰਅਸਲ ਮੈਂ ਤੁਹਾਨੂੰ ਦੱਸਾਂ, ਮੇਰਾ ਨਾ ਕਜ਼ਿਨ, ਉਹਨਾਂ ਦਾ ਨਾਮ ਕਿਰਪਾਲ ਸਿੰਘ, ਕਿਰਪਾਲ ਸਿੰਘ ਸੰਧੂ ਸੀਗਾ। ਅੱਛਾ ਜੀ। ਉਹ ਰੇਲਵੇ 'ਚ ਕੰਮ ਕਰਦੇ ਸੀਗੇ। ਹਾਂਜੀ। ਅਤੇ ਉਹ ਟ੍ਰੇਨ ਡਰਾਈਵਰ ਸੀਗੇ। ਅੱਛਾ ਜੀ। ਅਤੇ ਟ੍ਰੇਨ ਡਰਾਈਵਰ ਉਹ ਫਿਰ ਇੱਥੋਂ ਪਹਿਲੇ ਨੈਰੋਬੀ 'ਚ ਸੀਗੇ। ਹਾਂਜੀ। ਫਿਰ ਉੱਥੋਂ ਕੰਪਾਲੇ ਆਏ ਸੀਗੇ। ਹਾਂਜੀ ਹਾਂਜੀ। ਅਤੇ ਉੱਧਰ ਏਰੀਆ ਸੀਗਾ ਇੱਕ ਨਸਾਂਬੀਆ ਕਰਕੇ, ਉਹ ਉੱਥੇ ਰੇਲਵੇ ਕੁਆਟਰਸ ਬਣੇ ਹੋਏ ਸੀਗੇ। ਅੱਛਾ ਜੀ। ਅਤੇ ਉਹ ਉੱਥੇ ਰਹਿੰਦੇ ਸੀ, ਅਤੇ ਬਾਅਦ ਵਿੱਚ ਉਹ ਸ਼ਿਫਟ ਹੋ ਗਏ ਸੀਗੇ ਮੁੰਬਾਸੇ। ਅੱਛਾ ਜੀ। ਅਤੇ ਉਹਨਾਂ ਨੇ ਮੁੰਬਾਸੇ ਵੱਲ, ਜੇ ਤੁਹਾਨੂੰ ਮੁੰਬਾਸੇ ਦਾ ਪਤਾ ਕੁਛ, ਅਤੇ ਉਹ ਉਹਨਾਂ ਦੇ ਨਾ, ਉਹਨਾਂ ਦੀ ਜਿਹੜੀ ਬੁੱਕਸ, ਪਤਾ ਨਹੀਂ ਹੁਣ ਬੰਦੇ ਦਾ ਨਾਮ, ਪਤਾ ਨਹੀਂ ਉਹ ਕੀਫ ਕਰਕੇ ਹੈ ਕਿ ਕੀ ਹੈ, ਉਹਨੇ ਰੇਲਵੇਜ਼ ਬਾਰੇ ਬੁੱਕਸ ਲਿਖੀਆਂ ਨੇ, ਉਹਦੇ ਵਿੱਚ ਉਹਨਾਂ ਦਾ ਮੈਂਸ਼ਨ ਹੈਗਾ, ਐਂਡ ਉਹਦਾ ਜਿਹੜਾ ਇੰਜਨ ਸੀ ਨਾ, ਇਟ ਵਾਜ਼ ਦਾ ਕਲੀਨੈਸਟ ਇੰਜਨ ਇਨ ਦਾ ਵਰਲਡ, ਸਟੀਮ ਇੰਜਨ ਸੀਗਾ। ਹਾਂਜੀ। ਅਤੇ ਉਹਨਾਂ ਨੇ ਆਪਣੇ ਘਰ ਨਾ, ਜਿਹੜਾ ਇੰਜਨ ਦਾ ਫੇਸ ਹੁੰਦਾ ਨਾ, ਜਿਹੜਾ ਜਿੱਥੇ ਉਹ ਅੱਗ ਪਾਉਂਦੇ ਹਨ, ਓਲਡ ਰੈਸਟ ਵਿੱਚ ਹੈ ਨਾ, ਜਿਹੜਾ ਬੋਇਲਰ ਹੁੰਦਾ, ਉਹ ਉਹਦਾ ਜਿਹੜਾ ਸਾਰਾ ਉਹ ਫੇਸ ਲਗਾ ਕੇ ਨਾ ਆਪਣੇ ਘਰ, ਅਤੇ ਉਹਨਾਂ ਨੇ ਜਿੱਦਾਂ ਡਰਿੰਕਸ ਕੈਬਨਿਟ ਬਣਾਈ ਹੋਈ ਸੀ ਉੱਥੇ ਮੁੰਬਾਸੇ 'ਚ। ਹੁਣ ਉਹਦੀਆਂ ਫੋਟੋਆਂ ਹੈਗੀਆਂ ਸਾਡੇ ਕੋਲ, ਅਤੇ ਇਸ ਤਰ੍ਹਾਂ ਕੋਈ ਜ਼ਿਆਦਾ ਲੋਕਾਂ ਦਾ, ਕਿਉਂਕਿ ਮੇਰੇ ਫਾਦਰ ਜੋ ਵਾਪਸ ਆਏ ਸੀ ਨਾ ਇੱਧਰ ਯੁਗਾਂਡੇ ਵੱਲ ਆ ਗਏ ਸੀ ਕੀਨੀਆ ਚੋਂ, ਅਤੇ ਉਦੋਂ ਕੁਛ ਮੈਂ 4 ਸਾਲ ਦਾ ਸੀਗਾ, ਅਤੇ ਉਹ ਉਦੋਂ ਫਿਰ ਮੇਰੇ ਐਕਚੁਲੀ ਮੇਰੇ ਫਾਦਰ ਹੋਣੀ ਨਾ, ਇਹਨਾਂ ਦਾ ਬਿਜ਼ਨਸ ਸੀਗਾ ਬਿਲਡਿੰਗ ਮਟੀਰੀਅਲਸ ਦਾ,
ਸਪਲਾਈ ਕਰਦੇ ਸੀਗੇ ਬਿਲਡਿੰਗਸ ਜਿੱਥੇ ਬਣਦੀਆਂ ਸੀ ਉੱਥੇ। ਫਿਰ ਬਿਲਡਿੰਗ ਦਾ ਬਿਜ਼ਨਸ ਸੀਗਾ, ਦੋ ਲੋੜੀਆਂ ਸੀਗੀਆਂ, ਮੇਰਾ ਬ੍ਰਦਰ ਤੇ ਮੇਰੇ ਫਾਦਰ ਹੋਣੀ ਇਹ ਚਲਾਉਂਦੇ ਸੀ। ਫਿਰ ਲੇਟਰ ਔਨ ਮੇਰੇ ਫਾਦਰ ਹੋਣੀ, ਮੇਰੇ ਫਾਦਰ ਹੋਣੀ ਨਾ ਹਿਕਮਤ ਕਰਦੇ ਸੀਗੇ। ਮੇਰੇ ਫਾਦਰ ਦਾ ਨਾਮ ਅਜੀਤ ਸਿੰਘ ਸੰਧੂ ਸੀ, ਠੀਕ ਹੈ, ਤੇ ਉਹ ਹਿਕਮਤ ਕਰਦੇ ਸੀ ਤੇ ਉਹਨੇ ਆਪਣੀ ਡਿਸਪੈਂਸਰੀ ਖੋਲੀ ਸੀਗੀ। ਪਹਿਲੇ ਕੰਪਾਲੇ ਚ ਪੰਜ ਸੱਤ ਸਾਲ ਖੋਲੀ, ਫਿਰ ਨੈਰੋਬੀ ਜਾ ਕੇ ਉਹਨਾਂ ਦੀ ਗਵਰਨਮੈਂਟ ਰੋਡ ਤੇ ਡਿਸਪੈਂਸਰੀ ਸੀਗੀ ਚਾਰ ਪੰਜ ਸਾਲ। ਵੀਰ ਜੀ ਮੈਂ ਤੁਹਾਨੂੰ ਇਸ ਵਾਸਤੇ ਪੁੱਛਿਆ ਸੀਗਾ ਕਿ ਤੁਸੀਂ ਉੱਥੇ ਕਿਸੇ ਨੂੰ ਐਡਮਿਨਿਸਟ੍ਰੇਸ਼ਨ ਜਾਣਦੇ ਕਿ ਨਹੀਂ, ਕਿਉਂਕਿ ਮੇਰੇ ਪਿਤਾ ਜੀ ਰੇਲਵੇਜ਼ ਦੇ ਵਿੱਚ ਉੱਥੇ ਕੰਪਾਲਾ ਸਟੇਸ਼ਨ 'ਤੇ ਐਡਮਿਨਿਸਟ੍ਰੇਟਰ ਸੀਗੇ। ਅੱਛਾ ਜੀ। ਹਾਂ, ਅਤੇ ਹੋ ਸਕਦਾ ਸ਼ਾਇਦ ਬਾਵਾ ਸਿੰਘ ਭਮਰਾ ਸੀ ਉਹਨਾਂ ਦਾ ਨਾਂ, ਬਾਵਾ ਸਿੰਘ ਜੀ, ਅਤੇ ਹੋ ਸਕਦਾ ਕਿ ਤੁਹਾਡੇ ਬਜ਼ੁਰਗ ਜਾਣਦੇ ਹੋਣ, ਤੁਸੀਂ ਸ਼ਾਇਦ ਟੂ ਯੰਗ। ਮੈਨੂੰ ਲੱਗਦਾ ਮੇਰੇ ਨਾ ਜਿਹੜੇ ਕਜ਼ਿਨ ਹੈ ਨਾ ਕਰਪਾਲ ਸਿੰਘ, ਹਾਂਜੀ, ਉਹ ਉੱਥੇ ਉਦੋਂ ਟ੍ਰੇਨ ਡਰਾਈਵਰ ਸੀਗੇ, ਉਹ ਤੇ ਡੈਫੀਨੇਟਲੀ ਜਾਣਦੇ ਹੋਣਗੇ ਉਹਨਾਂ ਨੂੰ। ਅਨਫੋਰਚੂਨੇਟਲੀ ਅਗਲੇ ਹਫਤੇ ਜਾਂ ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਕਿਤੇ ਤੁਸੀਂ ਆਉਣਾ ਔਰ ਆਪਣੀ ਬਾਕੀ ਦੀ ਗੱਲਬਾਤ ਵੀ ਸਾਨੂੰ ਸਾਰਿਆਂ ਨੂੰ ਸੁਣਾਉਣੀ, ਔਰ ਤੁਹਾਡਾ ਵੀ ਥੈਂਕ ਯੂ ਵੈਰੀ ਮੱਚ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਦਾ ਜਸਵਿੰਦਰ ਜੀ, ਬੜਾ ਅੱਛਾ ਲੱਗਾ। ਤਾਂ ਵੀਰੋ, ਭੈਣੋ, ਭਰਾਵੋ, ਦੋਸਤੋ, ਮਿੱਤਰੋ, ਔਰ ਮੇਰੇ ਪ੍ਰੋਗਰਾਮ ਦਾ ਤਕਰੀਬਨ ਇੱਕ ਮਿੰਟ ਹੀ ਰਹਿੰਦਾ ਹੈ। ਇਸ ਵਿੱਚ ਮੈਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਕਾਲਰਸ ਦਾ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਵਿੱਚ ਹਿੱਸਾ ਲਿਆ, ਉਹਨਾਂ ਦਾ ਧੰਨਵਾਦ ਕਰਦਾ ਹਾਂ। ਤਾਂ ਮੈਨੂੰ ਉਮੀਦ ਰਹੇਗੀ ਕਿ ਇਸੇ ਤਰ੍ਹਾਂ ਹੀ ਅਗਲੇ ਹਫਤੇ ਵੀ ਤੁਸੀਂ ਮੇਰੇ ਪ੍ਰੋਗਰਾਮ ਦੇ ਵਿੱਚ ਆਓਗੇ, ਔਰ ਇਨ ਬਿਟਵੀਨ ਦੈਟ ਆਪੋ ਆਪਣਾ ਖਿਆਲ ਰੱਖਣਾ, ਭਾਵੇਂ ਕੋਵਿਡ ਤੋਂ ਜੋ ਲੋਕਡਾਊਨ ਬੰਦ ਜੇ ਖੁੱਲ੍ਹ ਵੀ ਗਈ ਹੈ, ਤਾਂ ਤੁਸੀਂ ਫਿਰ ਵੀ ਆਪਣਾ ਸੋਸ਼ਲ ਡਿਸਟੈਂਸ ਰੱਖੋ ਔਰ ਆਪਣਾ ਵੀ ਖਿਆਲ ਰੱਖੋ, ਔਰ ਇਸ ਦੇ ਨਾਲ ਤੁਸੀਂ ਆਪਣਾ ਖਿਆਲ ਰੱਖੋ ਅਤੇ ਲੋਕਾਂ ਦਾ ਵੀ ਖਿਆਲ ਰੱਖੋ ਜੋ ਤੁਹਾਡੇ ਆਲੇ ਦੁਆਲੇ ਹਨ। ਔਰ ਮੇਰੀ ਔਰ ਤੁਹਾਡੀ ਮੁਲਾਕਾਤ ਹੋਵੇਗੀ ਅਗਲੇ ਹਫਤੇ, ਅਗਲੇ ਸੋਮਵਾਰ ਨੂੰ 4 ਵਜੇ ਇੱਥੇ ਹੀ ਟਾਈਮ ਦੇ ਨਾਲ, ਅਤੇ ਆਪੋ ਆਪਣਾ ਖਿਆਲ ਰੱਖਣਾ, ਔਰ ਇੱਕ ਵਾਰੀ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮੈਂ ਤੁਹਾਡੇ ਕੋਲੋਂ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਬਾਏ, ਜੈ ਗੁਰੂਦੇਵ, ਅਤੇ ਅਗਲੇ ਹਫਤੇ ਫਿਰ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ, ਬਾਏ।